प्रे द लॉर्ड हालेलुया। अस पढ़ांगे ओही वचन कुर्सियों दा खत एक अध्याय ओदी 8 तो लेके 10 आए तक। उसी ने तुम्हारे प्रेम को जो आत्मा में है हम पर प्रकट किया। हालेलुया। उसी ने तुम्हारे प्रेम को जो आत्मा में है। हालेलुया। सो असीं सिख रहे हां आत्मिक जीवन दे बारे, और विशा असीं शुरू कीता सीगा जिहड़ा व्यवस्था नूं फेरन तों सुणन तों कन्न फेर लैंदा आ ओहदी दुआ परमेश्वर नूं पसंद नहीं है। और इहदा असीं बड़ी विस्तार नाल सिख्या आ कि प्रार्थना दा असीं विरोध नहीं करदे। मसीही जीवन दे विच प्रार्थना दा बहुत वड्डा एक हिस्सा आ, और बिना प्रार्थना तो असीं विरोधी दे नाल लड़ नहीं सकते। लेकिन प्रार्थना दे नाल नाल कुछ नियम आ वचन दे, प्रार्थना दे नाल नाल कुछ हुक्म कुछ विधियां कुछ कानून आ, जे असी ओ पूरे ना करिए ते फिर परमेश्वर साड़ी प्रार्थना दा जवाब सानू नहीं दिंदा। इसलिए वचन दसदा है कि जे जिहड़ा व्यवस्था नूं सुनन तो कन फेरदा आ ओहदी दुआ मैनूं घिनौनी लगदी। ਸਵੇਰੇ ਤੋਂ ਅਸੀਂ ਬੜੀ ਸਾਰ ਨਾਲ ਸਿੱਖ ਚੁੱਕੇ ਹਾਂ ਅਤੇ ਅੱਗੇ ਵਧਾਂਗੇ। ਪੜ੍ਹ ਲਈਏ ਪਹਿਲਾਂ ਪੂਰੇ ਵਚਨ ਨੂੰ, ਫਿਰ ਉਸ ਤੋਂ ਬਾਅਦ ਅਸੀਂ ਵਿਚਾਰ ਕਰਦੇ ਹਾਂ। ਉਸੀ ਨੇ ਤੁਹਾਡੇ ਪ੍ਰੇਮ ਕੋ ਜੋ ਆਤਮਾ ਮੇ ਹੈ ਹਮ ਪਰ ਪ੍ਰਗਟ ਕੀਆ। ਹਾਲੇਲੂਇਆ। ਇਸ ਲਈ ਜਿਸ ਦਿਨ ਸੇ ਇਹ ਸੁਣਾ ਹੈ ਹਮ ਵੀ ਤੁਹਾਡੇ ਲਈ ਜੇ ਪ੍ਰਾਰਥਨਾ ਔਰ ਬਿੰਤੀ ਕਰਨਾ ਨਹੀਂ ਛੋੜਦੇ ਕਿ ਤੁਮ ਸਾਰੇ ਆਤਮਿਕ ਗਿਆਨ ਔਰ ਸਮਝ ਸਹਿਤ ਪਰਮੇਸ਼ਵਰ ਦੀ ਇੱਛਾ ਦੀ ਪਹਿਚਾਣ ਮੇ ਪੂਰਨ ਹੋ ਜਾਓ ਤਾਂ ਕਿ ਤੁਹਾਡਾ ਚਾਲ ਚਲਨ ਪ੍ਰਭੂ ਦੇ ਯੋਗੇ ਹੋ और वह सब प्रकार से प्रसन्न हो और तुम में हर प्रकार के भले कामों का फल लगे और तुम परमेश्वर की पहचान में बढ़ते जाओ। हालेलुया। तुसी पंजाबी दे विच पढ़ो इन्नू हौली हौली करके। इस करके हाँ जी असीं भी, इस करके असीं भी हाँ जी, जिस दिन तो यह सुनिया, इस करके असीं भी जिस दिन तो यह सुनिया, एक कुछ करके है ना, की करके है, इस करके हाँ जी हाँ जी, ਤੁਹਾਡੇ ਲਈ ਇਹ ਪ੍ਰਾਰਥਨਾ ਅਤੇ ਅਰਦਾਸ ਕਰਨ ਤੋਂ ਨਹੀਂ ਹਟਦੇ ਭਈ ਤੁਸੀਂ ਹਰ ਪ੍ਰਕਾਰ ਦੇ ਆਤਮਿਕ ਗਿਆਨ, ਹਰ ਪ੍ਰਕਾਰ ਦੇ ਕਿਹੜੇ ਗਿਆਨ ਦੇ ਵਿੱਚ ਵਧਣਾ ਭਲਾ, ਆਤਮਿਕ ਗਿਆਨ, ਹਰ ਪ੍ਰਕਾਰ ਦੇ ਕਿਹੜੇ ਗਿਆਨ ਦੇ ਵਿੱਚ, ਆਤਮਿਕ ਗਿਆਨ, ਹਰ ਪ੍ਰਕਾਰ ਦੇ ਆਤਮਿਕ ਗਿਆਨ ਦੇ ਵਿੱਚ ਅਸੀਂ ਵਧਣਾ ਆ। ਪਿਛਲੇ ਦਿਨਾਂ 'ਚ ਮੈਂ ਇੱਕ ਸੇਵਕ ਦੇ ਦੁਆਰਾ ਪੇਸ਼ ਕੀਤੇ ਜਾ ਰਹੇ ਵਚਨ ਨੂੰ ਸੁਣ ਰਿਹਾ ਸੀਗਾ, और शुरुआत बड़ी जबरदस्त की, तो मन किया भी चलो सुनिया जाए, लेकिन बस थोड़ी देर बाद ही 15 मिनट गुजरे आ, तो उस सारे का सारा बाद यह लगता ही नहीं सी भी यही उस शख्स ने जिहड़े खुदा दे वचन सुना रहे सी, क्योंकि जदों तक आत्मा की गल चल रही थी उदों तक आत्मा गवाही दे रहा सीगा कि जिहड़ा ज्ञान सुनाया जा रहा है, जो वचन दिता जा रहा है वह किहदे वलों भला, आत्मा वालों, क्योंकि आत्मा जिहड़ा है वह सारिया डूंघिया गलों की कर लैंदा भला, जांच कर लैंदा तो पता लग जाता है जिहड़ा आत्मा दे विच आ ते जिहनूं प्रभु का आत्मा मिलिया तो जिहड़ा आत्मा की अगवाई दे विच चलदा है। प्रभु का आत्मा तो बहुतियां नूं मिल जाता है पर उहदी अगवाई दे विच चलण वाले लोग बहुत घट हुंदे आ, ते जिहड़े फिर चलदे उहनां नूं मिंट च पता लग जाता भी कित्थों बोल रहा है, सही जा रहा कि सही नहीं जा रहा, कित्थे अपनी बुद्धि नाल बोल रहा तो कित्थे परमेश्वर की बुद्धि नाल। इस करके वचन दे विच प्रार्थना कहड़ी गल भला कहने करते पे तुम सारे कहदे विच पढ़ो भला, आत्मिक प्रार्थना कहड़ी करनी असीं एक दूजे लई भला, असीं सारे कहते वधीए भला, आत्मिक ज्ञान तो बिना साडा रिश्ता परमेश्वर दे नाल मजबूत नहीं हो सकता। शरीरक ज्ञान रखदिआं होइआं असीं सोचिए कि परमेश्वर दे नाल साडा रिश्ता मजबूत होवे ते ओह किसी कीमत उत्ते नहीं हो सकता। ते हुण उत्थे गल वचन नाल इह वी दसदा वी शरीरक इंसान जिहड़ा शरीरक दीआं गल्लां दे उत्ते ते आत्मिक बंदा आत्मा दीआं गल्लां उत्ते, हैना, इत्थों फिर पता लग जांदा वी जे ते असीं शरीर दीआं गल्लां उत्ते ज़्यादा ध्यान दे रहे हां ते फिर असीं कौण आ, असीं शरीरक आ, फिर ते फिर साडा कोई नवां जन्म वगैरह कुछ नहीं होया, फिर साडा प्रभु दे नाल कोई भी वास्ता नहीं है। पर जे असीं आत्मा दीआं गल्लां उत्ते ध्यान दिंदे आ ते फिर इहदा मतलब साडा आत्मिक जीवन जिहड़ा उह शुरू हो चुका, ताइयों असीं चाहुंदे आ वी असीं आत्मा दे विच उन्नति अते तरक्की करिए। तो आत्मा दे विच उन्नति ते तरक्की करन दे लई सब तो जरूरी गल ए आ भी असी सारे आत्मिक ज्ञान दे विच, थोड़े बहुते नहीं बल्कि किन्ने सारे आत्मिक ज्ञान दे विच, हाँ जी, अते समझ नाल ओदी इच्छा दी पहचान तो भरपूर हो जाए, समझ दे नाल ओदी इच्छा दी पहचान तो भरपूर होना, हैना, इहदे बारे भी असी सिख चुके हां भी ओदी इच्छा दी पहचान तो असी किद्दां भरपूर हो सकदे हां जी। अगे
ਤਾਂ ਜੋ ਤੁਸੀਂ ਹਾਂਜੀ ਇਹੀ ਯੋਗ ਚਾਲ ਚੱਲੋ ਹਾਂਜੀ ਹਾਂਜੀ ਜਿਹੜੀ ਪ੍ਰਭੂ ਨੂੰ ਇਹ ਸਾਰਾ ਜੋ ਕੁਛ ਤੇ ਕਰਦੇ ਆ ਤੇ ਫਿਰ ਤਾਂ ਜੋ ਤੁਸੀਂ ਕੀ ਕਰੋ ਅਜਿਹੀ ਯੋਗ ਚਾਲ ਚੱਲੋ ਹਾਂਜੀ ਹਰ ਤਰ੍ਹਾਂ ਨਾਲ ਭਾਵੇ ਪਰਮੇਸ਼ਵਰ ਨੂੰ ਸਾਡੀ ਚਾਲ ਕਿੱਦਾਂ ਭਾਉਣੀ ਚਾਹੀਦੀ ਭਲਾ ਹਰ ਤਰ੍ਹਾਂ ਦੇ ਨਾਲ ਕਿ ਇੱਕ ਇੱਕ ਅੱਧੀ ਜਗ੍ਹਾ ਇੱਥੇ ਅਸੀਂ ਬੜੇ ਮੀਆਂ ਮਿੱਠੂ ਚ ਪਾਂਜੀ ਤੇ ਬਾਹਰ ਵਿੱਚ ਹੋ ਕੇ ਰਿਪੋਰਟ ਹਰ ਤਰ੍ਹਾਂ ਦੇ ਨਾਲ ਕਿੱਦਾਂ ਭਾਵੇ ਭਲਾ ਹਰ ਤਰ੍ਹਾਂ ਦੇ ਨਾਲ ਬੰਦੀ ਵਿੱਚ ਤਾਂ ਅਸੀਂ ਬੜੇ ਫਰਿਸ਼ਤੇ ਲੱਗਣ ਲੱਗ ਪੈਂਦੇ ਹਾਂ ਨਾ ਜਦੋਂ ਬੈਠੇ ਹੁੰਦੇ ਹਰੇਕ ਬੰਦਾ ਇਹਦੀ ਇਹ ਕੋਸ਼ਿਸ਼ ਹੁੰਦੀ ਮੈਂ ਬੜਾ ਵਧੀਆ ਜਿਹਾ ਆਪਣੇ ਆਪ ਨੂੰ ਕਰਕੇ ਪੇਸ਼ ਕਰ ਦੇਵਾਂ ਤਾਂ ਕਿ ਲੋਕਾਂ 'ਤੇ ਕੀ ਪਵੇ ਪ੍ਰਭਾਵ ਪਵੇ ਅਤੇ ਕਹਿਣ ਯਾਰ ਇਹ ਬੜਾ ਆਤਮਿਕ ਬੰਦਾ ਹੈ ਨਾ ਇਹ ਆਤਮਿਕ ਜੀਵਨ ਜਿਹੜਾ ਆਤਮਿਕ ਚਾਲ ਜਿਹੜੀ ਆ ਇਹ ਸਿਰਫ ਜਦੋਂ ਅਸੀਂ ਚਰਚ ਦੇ ਵਿੱਚ ਆਉਂਦੇ ਹਾਂ ਸੰਗਤ ਦੇ ਵਿੱਚ ਆਉਂਦੇ ਹਾਂ ਸਿਰਫ ਉਦੋਂ ਹੀ ਨਹੀਂ ਬਲਕਿ ਕਦੋਂ ਦਿਸਣੀ ਚਾਹੀਦੀ ਆ ਇਹ ਬਾਅਦ ਵਿੱਚ ਵੀ ਦਿਸਣੀ ਚਾਹੀਦੀ ਆ ਅਤੇ ਜੇ ਬਾਅਦ 'ਚ ਨਹੀਂ ਦਿਸਦੀ ਤਾਂ ਫਿਰ ਇਹਦਾ ਮਤਲਬ ਕਿਤੇ ਨਾ ਕਿਤੇ ਕੁਛ ਗੜਬੜ ਆ ਅਤੇ ਉਹ ਕੀ ਕਹਿੰਦਾ ਭਲਾ ਸਾਰੀ ਚਾਲ ਦੇ ਵਿੱਚ ਹੈ ਹਾਂਜੀ ਹਰ ਤਰ੍ਹਾਂ ਦੇ ਨਾਲ ਤੁਹਾਡੀ ਚਾਲ ਜਿਹੜੀ ਪਰਮੇਸ਼ਵਰ ਨੂੰ ਹਰ ਤਰ੍ਹਾਂ ਦੇ ਨਾਲ ਭਾਵੇ ਹਾਂਜੀ ਅਤੇ ਹਰੇਕ ਸ਼ੁਭ ਕਰਮ ਵਿੱਚ ਹਾਂਜੀ ਫਲਦੇ ਰਹੋ ਹਰੇਕ ਸ਼ੁਭ ਕਰਮ ਦੇ ਕਹਿੰਦੇ ਭਲਾ ਸ਼ੁਭ ਕਰਮ ਕਹਿੰਦਾ ਜੀ ਭਲਾ ਸ਼ੁਭ ਕਰਮ ਹਾਂਜੀ ਭਲੇ ਭਲੇ ਕੰਮ ਕਹਿੰਦੇ ਸ਼ੁਭ ਕੰਮ ਹਾਂਜੀ ਸ਼ੁਭ ਕੰਮ ਕਿਹੜੇ ਭਲਾ ਭਲੇ ਤੇ ਭਲੇ ਕੰਮ ਤੇ ਹੁੰਦੇ ਕੀ ਆ ਹਾਂਜੀ ਬੋਲੋ ਜੀ ਭਲੇ ਕੰਮਾਂ ਵਿੱਚ ਕੀ ਕਰੋ ਭਲਾ ਹਾਂਜੀ ਸ਼ੁਭ ਕਰਮ ਵਿੱਚ ਫਲਦੇ ਰਹੋ ਫਲਦੇ ਰਹੋ ਯਾਨੀ ਕਿ ਇਹ ਨਹੀਂ ਵੀ ਕਿਤੇ ਜਾ ਕੇ ਰੁਕ ਜਾਣਾ ਬਸ ਇੰਨੇ ਕੁ ਬਹੁਤ ਆ ਕਿੰਨੇ ਭਲਾ ਇਹਨਾਂ ਦੇ ਵਿੱਚ ਅਸੀਂ ਫਲਦੇ ਰਹਿਣਾ ਕਿਉਂ ਪਰਮੇਸ਼ਰ ਚਾਹੁੰਦਾ ਵੀ ਸ਼ੁਭ ਕੰਮਾਂ ਦੇ ਵਿੱਚ ਅਸੀਂ ਫਲਦੇ ਰਹੀਏ ਕਿਉਂਕਿ ਇਹਦੀ ਕੋਈ ਸੀਮਾ ਨਹੀਂ ਹੈ ਇਹਦੀ ਕੀ ਹੈ ਭਲਾ ਕੋਈ ਅਸੀਂ ਸਿੱਖਿਆ ਨਾ ਪਤਰਸ ਨੇ ਫੜਨ ਕਿਹਾ ਕਹਿੰਦਾ ਮੇਰਾ ਭਾਈ ਕਿੰਨੀ ਵਾਰੀ ਮੇਰਾ ਇਨਕਾਰ ਪਾਪ ਕਰੇ ਤੇ ਮੈਨੂੰ ਮਾਫ਼ ਕਰਾਂ ਉਹਨੇ ਕਿਹਾ ਕੋਈ ਲਿਮਿਟ ਬਣਾ ਲੈਂਦੇ ਹਾਂ ਮਨ ਵਿੱਚ ਕੀ ਸੀ ਭਲਾ ਇਹਦੇ ਕੋਲੋਂ ਇਹਦੇ ਮੂੰਹ ਹਕਾ ਲੈਂਦੇ ਵੀ ਇੰਨੀ ਵਾਰੀ ਮਾਫ਼ ਕਰਕੇ ਬਾਹਰ ਢਾ ਲਈਓ ਨਾ ਸੁਧਰ ਤੇ ਫੇਰ ਕੀ ਕਰੇ ਭਲਾ ਇਹ ਲੰਮਾ ਪਾ ਲਈਓ ਹਨਾ ਤੇ ਉਹ ਫੜਾ ਪ੍ਰਭੂ ਦੇ ਮੂੰਹ ਹਕਾ ਲੈਣਾ ਚਾਹੁੰਦਾ ਪਰ ਪ੍ਰਭੂ ਉਹਦੇ ਮਨ ਨੂੰ ਜਾਣਦਾ ਹਨਾ ਤੇ ਵਚਨ 'ਚ ਕੀ ਲਿਖਿਆ ਭਲਾ ਪਰਮੇਸ਼ੁਰ ਸਾਡੇ ਮਨ ਦੇ ਨਾਲੋਂ ਕੀ ਹੈ ਭਲਾ ਵੱਡਾ ਆ ਹਨਾ ਅਸੀਂ ਮਨ 'ਚ ਜਿਹੜੀ ਮਰਜ਼ੀ ਸ਼ਰਾਰਤ ਪਾ ਲਈਏ ਪਰਮੇਸ਼ੁਰ ਸਾਡੇ ਮਨ ਤੋਂ ਵੱਡਾ ਮਿੰਟ 'ਚ ਜਾਣ ਜਾਂਦਾ ਤੇ ਪ੍ਰਭੂ ਜਾਣ ਗਿਆ ਪਤਰਸ ਵਿੱਚ ਪੁੱਛਣਾ ਕੀ ਚਾਹੁੰਦਾ ਤੇ ਪ੍ਰਭੂ ਨਾਲ ਆਪ ਉਹਨੇ ਕੰਡੀਸ਼ਨ ਵੀ ਰੱਖ ਦਿੱਤੀ ਉਹਨੇ ਦੇਖਿਆ ਵੀ ਚਲੋ ਇੱਕ ਦੋ ਵਾਰੀ ਨੇ ਆਪਾਂ ਵੱਧ ਤੋਂ ਵੱਧ 7 ਵਾਰੀ ਕਰ ਦਿੰਦੇ ਕੀ ਕਹਿੰਦਾ ਭਲਾ ਕਹਿੰਦਾ ਮੇਰਾ ਭਾਈ ਕਿੰਨੀ ਵਾਰੀ ਪਾਪ ਕਰੇ ਮੈਂ ਮਾਫ਼ ਕਰਾਂ ਕਹਿੰਦਾ ਕੀ 7 ਵਾਰੀ ਮਨ 'ਚ ਚੱਲਦਾ ਪਿਆ ਨਾ ਤੇ ਮੇਰਾ ਖਿਆਲ ਉਹਦੇ ਭਰਾ ਨੇ ਹੋ ਸਕਦਾ 2-3 ਵਾਰੀ ਗਲਤੀ ਕੀਤੀ ਵੀ ਹੋਵੇ ਹਾਂਜੀ ਤੇ ਕਹਿੰਦਾ ਹੁਣ ਬੜਾ ਗਿਣਤੀ ਕਰ ਲਈਏ ਤੇ ਜਿੱਦਣ 7 ਹੋਣਗੇ ਉਸ ਤੋਂ ਬਾਅਦ ਕਹਿੰਦਾ ਪ੍ਰਭੂ ਆਪਾਂ ਹੁਣ ਬਰੀ ਹਾਂ ਤੇ ਪ੍ਰਭੂ ਨੇ ਉਹਦੇ ਮਨ ਦੀ ਸੋਚ ਨੂੰ ਘੇਰ ਲਿਆ ਕਹਿੰਦਾ 7-70 ਗੁਣਾ ਕਿੰਨਾ ਤੇ ਜਿਹੜਾ ਪਰਮੇਸ਼ੁਰ 7-70 ਗੁਣਾ ਸਾਨੂੰ ਮਾਫ਼ ਕਰਨ ਲਈ ਕਹਿੰਦਾ ਹੈ ਉਹ ਆਪ ਇਸ ਤੋਂ ਕਿੰਨੇ ਗੁਣਾ ਵੱਧ ਹੋਊਗਾ ਇਸ ਲਈ ਖੁਦਾ ਦਾ ਦਾਸ ਚਾਹੁੰਦਾ ਅਸੀਂ ਸਾਰੇ ਆਤਮਿਕ ਗਿਆਨ ਦੇ ਵਿੱਚ ਉੱਨਤੀ ਕਰੀਏ ਸਾਰੀ ਆਤਮਿਕ ਸਮਝ ਦੇ ਵਿੱਚ ਉੱਨਤੀ ਕਰੀਏ ਸਾਰੇ ਚਲਨ ਦੇ ਵਿੱਚ ਉੱਨਤੀ ਕਰੀਏ ਅਤੇ ਸਾਰੇ ਸ਼ੁਭ ਕੰਮਾਂ ਦੇ ਵਿੱਚ ਭਲੇ ਕੰਮਾਂ ਵਿੱਚ ਕੀ ਕਰੀਏ ਭਲਾ ਇਹਨਾਂ ਦੀ ਸੀਮਾ ਨਾ ਠਹਿਰਾਈਏ ਕੀ ਨਾ ਕਰੀਏ ਭਲਾ ਸੀਮਾ ਨਾ ਠਹਿਰਾਈਏ ਕਿ ਇੰਨਾ ਕੁ ਭਲਾ ਕੰਮ ਹੀ ਬਹੁਤ ਹੈ ਹੈ ਜਦੋਂ ਮੈਂ ਖੁਸ਼ੀ ਨੇ ਕਿਹਾ ਮੈਂ ਕਿਹਾ ਮੰਮੀ ਨਾਲ ਹੱਥ ਹੱਥ ਬਣਾ ਲਿਆ ਕਰੋ ਅਤੇ ਉਹ ਫਿਰ ਕਹਿੰਦੇ ਡੈਡੀ ਸਵੇਰੇ ਉਹ ਝਾੜੂ ਮਾਰਿਆ ਸੀਗਾ ਸ਼ੁਭ ਕੰਮ ਹੋ ਗਿਆ ਕੀ ਕੀਤਾ ਭਲਾ ਅਸੀਂ ਸਿਰ ਝਾੜੂ ਮਾਰ ਦਿੱਤਾ ਸੀਗਾ ਦੂਜੇ ਨੂੰ ਪੁੱਛਿਆ ਜੇ ਤੂੰ ਕਰ ਲੈਣੇ ਡੈਡੀ ਮੈਂ ਭਾਂਡੇ ਧੋ ਦਿੱਤੇ ਪਰ ਮਾਂ ਜਿਹੜੀ ਘਰ ਦੀ ਮਾਲਕ ਉਹ ਨਹੀਂ ਕਦੀ ਕਹੂਗੀ ਹਾਂਜੀ ਮੈਂ ਪਹਿਲਾਂ ਸਵੇਰੇ ਉੱਠ ਕੇ ਤੁਹਾਡੇ ਲਈ ਚਾਹ ਬਣਾਈ ਸੀ ਫਿਰ ਤੁਹਾਡੇ ਲਈ ਖਾਣਾ ਬਣਾਇਆ ਸੀ ਫਿਰ ਤੁਹਾਡੇ ਲਈ ਆਹ ਕੀਤਾ ਫਿਰ ਆਹ ਕੀਤਾ ਬਣਾ ਉਹ ਕਦੀ ਨਹੀਂ ਕਰਾਉਂਗੇ ਨਾ ਉਹ ਸੌਣ ਦੇ ਵਕਤ ਤੱਕ ਉਹਨੇ ਕਰੀ ਜਾਣਾ ਹਨਾ ਤੇ ਅਸੀਂ ਜਿਹੜੇ ਜਿਹੜਾ ਬਹਾਨਾ ਲਗਾਉਣਾ ਕਹਿਣਾ ਉਹ ਆਹ ਕਰਤੇ ਦਿੱਤਾ ਸੀ ਤੁਸੀਂ ਫਿਰ ਐਵੇਂ ਇੱਦਾਂ ਤਾਂ ਨਾ ਕੋਈ ਕੀਤਾ ਤੇ ਸੀ ਹਨਾ ਪਰ ਬਚਨ ਕੀਤਾ ਤਾਂ ਭਲਾ ਸ਼ੁਭ ਕੰਮਾਂ ਦੇ ਵਿੱਚ ਕੀ ਕਹਿਣਾ ਸਿਰਫ ਜਿੱਦਾਂ ਸੰਸਾਰਿਕ ਤੌਰ 'ਤੇ ਤੁਸੀਂ ਚਾਹੁੰਦੇ ਨਾ ਅਸੀਂ ਉੱਥੇ ਖੁਸ਼ ਹੁੰਦੇ ਜਿਹੜਾ ਮਤਲਬ ਪੂਰਾ ਜ਼ਿੰਮੇਵਾਰੀ ਦੇ ਨਾਲ ਕੰਮ ਕਰਦਾ ਉਸੇ ਤਰ੍ਹਾਂ ਆਤਮਿਕ ਜੀਵਨ ਦੇ ਵਿੱਚ ਸਾਨੂੰ ਵਧਣਾ ਆ ਰੋਕ ਨਹੀਂ ਸਕਦੇ ਅਸੀਂ ਦਿਨ ਪ੍ਰਤੀ ਦਿਨ ਉਹ 'ਚ ਕੀ ਕਰਦੇ ਜਾਣਾ ਭਲਾ ਜੇ ਅਸੀਂ ਅੱਜ ਪਿਆਰ ਕਰਦੇ ਹਾਂ ਕਿਸੇ ਨਾਲ ਚੰਗੀ ਗੱਲ ਆ ਪਰ ਉਹਨੂੰ ਕੀ ਕਰਨਾ ਭਲਾ ਪਿਆਰ ਨੂੰ ਕੀ ਕਰਨਾ ਭਲਾ ਤੇ ਬੱਚੇ ਜੇ ਲਿਖਿਆ ਗੱਲੀ ਜ਼ਬਾਨੀ ਨਹੀਂ ਵੀ ਅਸੀਂ ਬਸ ਮਤਲਬ ਪ੍ਰੇਮ ਦੇ ਨਾਲ ਹਾਂਜੀ ਆਓ ਜੀ ਭਾਈ ਜੀ ਵੈਲਕਮ ਜੀ ਹਾਂਜੀ ਹੋਰ ਸੁਣਾਓ ਜੀ ਆ ਜਾਓ ਜੀ ਠੀਕ ਹੈ ਚਾਹ ਬਣਾ ਕੇ ਪਿਲਾ ਦਿੱਤੀ ਜੀ ਆਪ ਚੱਕ ਕੇ ਉਹਦੇ ਮੂੰਹ 'ਚ ਬਦਾਮ ਪਾਤਾ ਚੱਕ ਕੇ ਹਨਾ ਇਹ ਭਲਾ ਪ੍ਰੇਮ ਕਿਹੜਾ ਹੁੰਦਾ ਇਹਨੂੰ ਕਈ ਵਾਰੀ ਲੋਕ ਫਿਰ ਕਿੱਦਾਂ ਦਾ ਪ੍ਰੇਮ ਕਹਿ ਦਿੰਦੇ ਦਿਖਾਵੇ ਦਾ ਪ੍ਰੇਮ ਕਿੱਦਾਂ ਦਾ ਭਲਾ ਦਿਖਾਵੇ ਦਾ ਪ੍ਰੇਮ ਹਨਾ
ਤੇ ਇਹ ਇਹ ਚੰਗੀ ਗੱਲ ਆ ਜੇ ਤੁਸੀਂ ਦਿਖਾਵਾ ਵੀ ਕਰਦੇ ਚੰਗੀ ਗੱਲ ਆ ਪਰ ਇਹਨੂੰ ਦਿਖਾਵੇ ਨੂੰ ਉਹਦੇ ਵਿੱਚ ਬਦਲ ਦਿਓ ਕਿਹਦੇ ਵਿੱਚ ਭਲਾ ਆਤਮਿਕ ਪ੍ਰੇਮ ਦੇ ਵਿੱਚ ਇਸ ਦਿਖਾਵੇ ਤੋਂ ਹੁਣ ਉੱਠਣਾ ਆ ਤੇ ਇਹਨੂੰ ਅੱਗੇ ਅਸੀਂ ਕਿੱਥੇ ਲੈ ਜਾਣਾ ਭਲਾ ਆਤਮਿਕ ਦਸ਼ਾ ਦੇ ਵਿੱਚ ਹਰ ਨਵਾਂ ਜਨਮ ਪਾਏ ਬੰਦੇ ਦੀ ਹਰ ਇੱਕ ਜਿਹੜੀ ਗੱਲ ਆ ਉਹਨੇ ਤਬਦੀਲ ਹੋਣਾ ਕਾਹਦੇ ਵਿੱਚ ਭਲਾ ਉਹਦੀਆਂ ਸਾਰੀਆਂ ਖੂਬੀਆਂ ਨੇ ਆਤਮਿਕ ਜੀਵਨ ਦੇ ਵਿੱਚ ਆਤਮਿਕ ਗੱਲਾਂ ਦੇ ਵਿੱਚ ਤਬਦੀਲ ਹੁੰਦੇ ਜਾਣਾ ਹੈ ਤੇ ਉਹਨਾਂ ਦੇ ਵਿੱਚ ਅਸੀਂ ਉੱਨਤੀ ਅਤੇ ਤਰੱਕੀ ਕਰਦੇ ਜਾਣਾ ਹਰੇਕ ਭਲੇ ਕੰਮ ਦਾ ਕੀ ਲੱਗੇ ਤੁਹਾਨੂੰ ਭਲਾ ਫਲ ਲੱਗੇ ਹਾਂਜੀ ਅੱਗੇ ਜੀ ਪੜ੍ਹੋ ਇਕਵੰਜਾ ਸਾਲ ਹੋ ਗਏ ਕਹਿੰਦੇ ਸੇਵਾ ਕਰਦੇ ਨੂੰ ਕਿੰਨੇ 51 ਸਾਲਾਂ ਬਾਅਦ ਜਾ ਕੇ ਉਹਨੂੰ ਪਤਾ ਲੱਗਾ ਕਿਸੇ ਦੇ ਕੋਲੋਂ ਪੈਰੀ ਹੱਥ ਨਹੀਂ ਲਾਉਣਾ ਚਾਹੀਦਾ ਕਿੰਨੇ ਸਾਲਾਂ ਬਾਅਦ ਕੋਈ ਛੋਟੀ ਗੱਲ ਨਹੀਂ ਇਹ ਹੱਸਣ ਵਾਲੀ ਗੱਲ ਨਹੀਂ ਗੀ ਇਹ ਜਿਹੜੇ ਬੰਦੇ ਨੇ ਕਬੂਲ ਕੀਤਾ ਉਹਦਾ ਹੌਸਲਾ ਦੇਖੋ ਮੈਂ ਸੈਲੂਟ ਕਰਦਾ ਹਾਂ ਇੱਥੇ ਜਾ ਕੇ ਕੌਣ ਮੰਨਦਾ ਮੇਰੀ 50 ਸਾਲ ਦੀ ਉਮਰ ਹੈ 51 ਸਾਲਾਂ ਬਾਅਦ ਜਾ ਕੇ ਇਸ ਚੀਜ਼ ਦਾ ਗਿਆਨ ਹੋਇਆ ਵੀ ਪੈਰੀ ਹੱਥ ਗੋਡੀ ਹੱਥ ਲਵਾਉਣਾ ਉਹ ਕਹਿੰਦੇ ਸਿਰਫ ਇਹ ਨਹੀਂ ਵੀ ਤੁਸੀਂ ਐਜ ਏ ਸੇਵਕ ਸਾਡੇ ਲਾਉਣਾ ਆ ਉਹ ਕਹਿੰਦੇ ਗੋਡੀ ਹੱਥ ਲਾਉਣਾ ਹੀ ਨਹੀਂ ਚਾਹੀਦਾ ਇਨਸਾਨ ਗੋਡੀ ਹੱਥ ਲਾਉਣ ਲਈ ਬਣਿਆ ਹੀ ਨੀਗਾ ਤੇ ਕਿੰਨੇ ਸਾਲਾਂ ਦਾ ਪਤਾ ਲੱਗਾ ਹਾਂਜੀ 51 ਸਾਲ ਦੀ ਸੇਵਕਾਈ ਤੋਂ ਬਾਅਦ ਜਾ ਕੇ ਪਤਾ ਲੱਗਾ ਤੇ ਸਾਡੇ ਵਿੱਚ ਤਾਂ ਜੇ ਕਈਆਂ ਦੀ 51 ਸਾਲ ਦੀ ਉਮਰ ਵੀ ਨੀਗੀ ਤੇ ਅਸੀਂ ਸਿੱਧ ਕੇ ਕਰਨਾ ਚਾਹੁੰਦੇ ਮੈਨੂੰ ਤਾਂ ਸਾਰੇ ਪਤਾ ਜੀ ਮੈਨੂੰ ਨਾ ਤੁਸੀਂ ਗੱਲ ਦੱਸੋ ਆਹ ਤਾਂ ਮੈਨੂੰ ਪਹਿਲਾਂ ਇਹ ਤਾਂ ਸੁਣੀ ਹੋਈ ਆ ਇਹ ਤਾਂ ਸੁਣੀਆਂ ਸੁਣੀਆਂ ਗੱਲਾਂ ਸਾਡੀਆਂ ਤੇ ਸੁਣੀਆਂ ਸੁਣਾਈਆਂ ਫਿਰ ਚੱਲਿਆ ਕਿਉਂ ਨਹੀਂ ਜਿਹੜੇ ਵਾਲੇ ਇਕੱਲਾ ਸੁਣਨ ਵਾਲਾ ਹੀ ਹੈ ਤੇ ਬੱਚੇ ਕਿਲਾ ਇਕੱਲੇ ਸੁਣਨ ਵਾਲੇ ਨਹੀਂ ਬਲਕਿ ਕੀ ਕਰੋ ਭਲਾ ਉੱਥੇ ਇਕੱਲੇ ਸੁਣਨ ਵਾਲੇ ਨੇ ਉੱਥੇ ਕੀ ਕਰੋ ਭਲਾ ਚੱਲਣ ਵਾਲੇ ਸਾਰੇ ਆਤਮਿਕ ਗਿਆਨ ਦੇ ਵਿੱਚ ਉੱਨਤੀ ਕਰਨੀ ਭਲੇ ਕੰਮਾਂ ਦੇ ਵਿੱਚ ਉੱਨਤੀ ਕਰਨੀ ਪ੍ਰੇਮ ਦੇ ਵਿੱਚ ਉੱਨਤੀ ਕਰਨੀ ਹੈ ਦਇਆ ਦੇ ਵਿੱਚ ਉੱਨਤੀ ਕਰਨੀ ਪਰਮੇਸ਼ੁਰ ਦੀ ਪਹਿਚਾਣ ਦੇ ਵਿੱਚ ਵੀ ਦਿਨ ਪ੍ਰਤੀ ਕੀ ਕਰਨਾ ਭਲਾ ਦਿਨ ਪ੍ਰਤੀ ਦਿਨ ਵੱਧਦੇ ਕਿਤੇ ਜਾ ਕੇ ਅਸੀਂ ਰੁਕ ਨਹੀਂ ਸਕਦੇ ਨਹੀਂ ਮੈਂ ਹੁਣ ਕਾਫੀ ਹਾਂ ਆਪਣੀ ਜੀਵਨ ਦੇ ਆਖਰੀ ਸਾਹ ਤੱਕ ਅਸੀਂ ਸਿੱਖਦੇ ਹਾਂ ਔਰ ਹਰ ਇੱਕ ਛੋਟੇ ਵੱਡੇ ਤੋਂ ਅਸੀਂ ਕੀ ਕਰਦੇ ਪਏ ਹਾਂ ਭਲਾ ਸਿੱਖਦੇ ਪਏ ਹਾਂ ਔਰ ਜਦੋਂ ਅਸੀਂ ਪੂਰਾ ਸਿੱਖ ਜਾਣਾ ਉਦੋਂ ਪਰਮੇਸ਼ੁਰ ਸਾਨੂੰ ਲੈ ਜਾਣਾ ਇਹ ਬੜੀ ਵਾਰੀ ਸਿੱਖਿਆ ਸੀ ਹਾਲੇ ਰੋਈਆ ਪਰਮੇਸ਼ੁਰ ਦੀ ਪਹਿਚਾਣ 'ਚ ਕੀ ਕਰੋ ਭਲਾ ਵੱਧ ਜਾਓ ਬੰਦ ਨਾ ਕਰੋ ਬਾਈਬਲ ਨੂੰ ਤਾਂ ਅੱਗੇ ਪੜ੍ਹੋ ਹਾਂਜੀ ਜਦੋਂ ਕਹਾਂਗੇ ਉਦੋਂ ਬੰਦ ਕਰਨਾ ਉਹਨੂੰ ਉਹਦੀ ਮਹਿਮਾ ਦੀ ਸ਼ਕਤੀ ਕਹਿ ਰਹੀ ਭਲਾ ਇਹ ਉਹਦੀ ਮਹਿਮਾ ਆਪਣੀ ਮਹਿਮਾ ਨਹੀਂ ਕਿਹੜੀ ਮਹਿਮਾ ਭਲਾ ਉਹਦੀ ਮਹਿਮਾ ਦੀ ਸ਼ਕਤੀ ਦੇ ਜਵਾਬ ਜਦੋਂ ਅਸੀਂ ਉਹਦੀ ਮਹਿਮਾ ਨੂੰ ਆਪਣੀ ਮਹਿਮਾ ਬਣਾਉਣ ਦੀ ਕੋਸ਼ਿਸ਼ ਕਰਾਂਗੇ ਉਦੋਂ ਗੜਬੜ ਹੋ ਜਾਣੀ ਹੈ ਉੱਥੇ ਜਾ ਕੇ ਫਿਰ ਸਾਨੂੰ ਸ਼ਰਮਿੰਦਗੀ ਦਾ ਸਾਹਮਣਾ ਕਰਨਾ ਪੈਣਾ ਕਿਉਂਕਿ ਇੱਜ਼ਤ ਮਹਿਮਾ ਜਲਾਲ ਕਿਹਦਾ ਭਲਾ ਉਹਦਾ ਹੀ ਆ ਤੇ ਹੁਣ ਬੱਚੇ ਕੀ ਦੱਸਦਾ ਉਹਦੀ ਮਹਿਮਾ ਦੀ ਸ਼ਕਤੀ ਦੇ ਵਿੱਚ ਸਾਰੀ ਸਮਰਥ ਦੇ ਨਾਲ ਸਮਰਥਾ ਇਹ ਪੰਜਾਬੀ ਦਾ ਤਰਜਮਾ ਵੀ ਗਲਤ ਆ ਪੰਜਾਬੀ ਦਾ ਇਹ ਤਰਜਮਾ ਵੀ ਗਲਤ ਆ ਸਮਰਥਾ ਜਿਹੜਾ ਹੁੰਦਾ ਮੰਨ ਕੇ ਚਲੋ ਵੀ ਆਹ ਸਾਡੀ ਅਲਮਾਰੀ ਹੈ ਇਹਦੇ ਵਿੱਚ ਸਮਾਨ ਰੱਖਣ ਦੀ ਕਿੰਨੀ ਸਮਰੱਥਾ ਆ ਉਹਨੂੰ ਕਹਿੰਦਾ ਸਮਰਥਾ ਤੇ ਅਸਲ ਸ਼ਬਦ ਕੀ ਹੈ ਸਮਰਥ ਉਹਦੀ ਮਹਿਮਾ ਦੀ ਇਹਨੂੰ ਜਦੋਂ ਪੜ੍ਹਦੇ ਵੀ ਹੁੰਦੇ ਆ ਤੇ ਉੱਥੇ ਉਹਨੂੰ ਸਮਰਥ ਕਰਕੇ ਪੜਿਆ ਕਰੋ ਕੀ ਹੈ ਭਲਾ ਉਹਦੀ ਮਹਿਮਾ ਦੀ ਸਾਰੀ ਸਮਰਥ ਦੇ ਵਿੱਚ ਸਮਰਥ ਦਾ ਮਤਲਬ ਕੀ ਹੈ ਉਹਦੀ ਸ਼ਕਤੀ ਉਹਦੀ ਤਾਕਤ ਸਮਰਥਾ ਹੁੰਦਾ ਕਿਸੇ ਚੀਜ਼ ਦੀ ਰੱਖਣ ਦੀ ਕਪੈਸਿਟੀ ਤੇ ਇਹ ਜਿਹੜੀ ਸਮਰਥ ਹੈ ਇਹ ਹੈਗੀ ਉਹਦੀ ਤਾਕਤ ਉਹਦੀ ਸ਼ਕਤੀ ਤੇ ਕੀ ਹੈ ਵਚਨ ਦੱਸਦਾ ਉਹਦੀ ਮਹਿਮਾ ਦੀ ਸਮਰਥ ਹਾਂਜੀ ਉਹਦੀ ਮਹਿਮਾ ਦੀ ਸਾਰੀ ਸ਼ਕਤੀ ਦਾ ਕੀ ਹੋ ਭਲਾ ਸਮਰਥ ਹੋ ਜਾਵੋ ਹਾਂਜੀ ਅੱਗੇ ਤਾਂ ਜੋ ਤੁਸੀਂ ਆਨੰਦ ਨਾਲ ਹਾਂਜੀ ਪੂਰਾ ਸਹਾਰਾ ਅਤੇ ਧੀਰਜ ਕਰੋ ਪੂਰਾ ਸਹਾਰਾ ਤੇ ਕੀ ਕਰਨਾ ਭਲਾ ਇੱਥੇ ਬਾਰ ਬਾਰ ਸ਼ਬਦ ਪੂਰਾ ਸਾਰਾ ਆ ਰਿਹਾ ਹਨਾ ਇਹਦਾ ਮਤਲਬ ਖੁਦਾ ਦਾ ਦਾਸ ਆਤਮਾ ਦੇ ਦੁਆਰਾ ਕੋਈ ਕਿਸੇ ਗੱਲ ਦੇ ਉੱਤੇ ਜ਼ੋਰ ਦੇ ਕੇ ਸਮਝਾਉਣਾ ਚਾਹੁੰਦਾ ਆ ਤੇ ਇਹ ਸਾਰੀਆਂ ਗੱਲਾਂ ਦਾ ਨਿਚੋੜ ਕੇ ਨਿਕਲਦਾ ਆ ਕਿਤੇ ਵੀ ਅਸੀਂ ਰੁਕ ਨਹੀਂ ਸਕਦੇ ਕਿਤੇ ਵੀ ਜਾ ਕੇ ਅਸੀਂ ਕਹਿ ਨਹੀਂ ਸਕਦੇ ਬਸ ਇੰਨੇ ਕਾਫੀ ਇਸ ਤੋਂ ਅੱਗੇ ਹੁਣ ਹੈ ਨੀਗਾ ਇਸ ਤੋਂ ਅੱਗੇ ਕੁਛ ਹੈ ਨੀਗਾ ਮੈਨੂੰ ਯਾਦ ਆ ਸਾਡੇ ਹੀ ਇੱਕ ਬ੍ਰਦਰ ਨੇ ਇੱਕ ਵਾਰੀ ਇੱਕ ਗੱਲ ਕਹਿ ਦਿੱਤੀ ਸੀ ਕਿਉਂਕਿ ਉਸ ਸਮੇਂ ਉਹ ਗਿਆਨਤਾ ਦੇ ਵਿੱਚ ਸੀਗਾ ਇਹ ਪੂਰਾ ਗਿਆਨ ਨਹੀਂ ਸੀ ਅਤੇ ਉਸ ਸਮੇਂ 'ਚ ਉਹਨੇ ਕਹਿਤਾ ਸੀ ਇੱਦਾਂ ਕਿਸੇ ਲੈ ਵਚਨ ਨੂੰ ਲੈ ਕੇ ਗੱਲ ਚੱਲੀ ਅਤੇ ਅਸੀਂ ਕਿਹਾ ਵੀ ਇਹਦਾ ਆਹ ਵੀ ਹੋ ਸਕਦੀ ਗੱਲਬਾਤ ਅਤੇ ਉੱਥੇ ਉਹਨਾਂ ਦੇ ਮੂੰਹ 'ਚ ਇੱਕ ਸ਼ਬਦ ਨਿਕਲ ਗਿਆ ਕਹਿੰਦਾ ਜਿਹੜੀ ਗੱਲ ਮੈਂ ਨਾ ਦੱਸ ਸਕਿਆ ਤਾਂ ਫਿਰ ਕੋਈ ਵੀ ਨਹੀਂ ਦੱਸ ਸਕਦਾ
ਕੀ ਭਲਾ ਜਿਹੜੀ ਗੱਲ ਮੈਂ ਨਹੀਂ ਨਾ ਦੱਸ ਗਿਆ ਉਹ ਫਿਰ ਤੇ ਜਦੋਂ ਬਚਨ ਦੇ ਗਿਆਨ ਦੇ ਵਿੱਚ ਵਧੇ ਨਾ ਤੇ ਫਿਰ ਪਤਾ ਲੱਗਾ ਵੀ ਉਹ ਜਿਸ ਸਮੇਂ ਉਹਨੇ ਇਹ ਗੱਲ ਕਹੀ ਸੀ ਨਾ ਉਸ ਉੱਥੋਂ ਤੇ ਗਿਆਨ ਸ਼ੁਰੂ ਵੀ ਨਹੀਂ ਹੁੰਦਾ ਕੀ ਹੈ ਭਲਾ ਉੱਥੋਂ ਤੇ ਗਿਆਨ ਉੱਥੋਂ ਤੇ ਗਿਆਨ ਸ਼ੁਰੂ ਵੀ ਨਹੀਂ ਹੁੰਦਾ ਸ਼ੁਰੂ ਨਹੀਂ ਹੁੰਦਾ ਉੱਥੋਂ ਗਿਆਨ ਸ਼ੁਰੂ ਵੀ ਨਹੀਂ ਹੁੰਦਾ ਇਸ ਕਰਕੇ ਵਚਨ ਦੱਸਦਾ ਆ ਵੱਧਦੇ ਜਾਣਾ ਆ ਪਰਮੇਸ਼ੁਰ ਦੀ ਪਹਿਚਾਣ ਦੇ ਵਿੱਚ ਬੁੱਧ ਦੇ ਵਿੱਚ ਆਤਮਿਕ ਜੀਵਨ ਦੇ ਵਿੱਚ ਆਤਮਿਕ ਗੱਲਾਂ ਦੇ ਵਿੱਚ ਚੰਗੀਆਂ ਚਾਲਾਂ ਦੇ ਵਿੱਚ ਪ੍ਰੇਮ ਦੇ ਵਿੱਚ ਕਿਤੇ ਵੀ ਅਸੀਂ ਰੁਕਣਾ ਨਹੀਂ ਆ ਵੀ ਬਸ ਇੰਨਾ ਕੁ ਪ੍ਰੇਮ ਹੀ ਬਹੁਤ ਆ ਕਿੰਨਾ ਕੁ ਪ੍ਰੇਮ ਆ ਜੀ ਜਿੱਦਾਂ ਇੱਥੇ ਕਰਦੇ ਪ੍ਰੇਮ ਹਾਏ ਹਨੀ ਹੈਲੋ ਬਸ ਇੰਨਾ ਕਰਕੇ ਨਾ ਕੰਮ ਦੇ ਛੱਡਣਗੇ ਮਾੜਾ ਮਤਾ ਮੱਥਾ ਚੁੰਮ ਲਿਆ ਚਲੋ ਠੀਕ ਹੈ ਜੀ ਓਕੇ ਜੀ ਇਹ ਕਿਹੜਾ ਪ੍ਰੇਮ ਭਲਾ ਬਜਾਜ ਤੋਰ ਦੇ ਕਹਿੰਦਾ ਬਾਂਹ ਫੜੀ ਮੈਂ ਕਹੀ ਸੋਚਦਾ ਵੀ ਇਹ ਕਿਤੇ ਭੱਜ ਜਾਣੀ ਆ ਵੀ ਇੰਨਾ ਹੀ ਤੈਨੂੰ ਫਿਕਰ ਪਿਆ ਹੋਇਆ ਮਤਲਬ ਇਹ ਕਿਤੇ ਭੱਜ ਜਾਊਗੀ ਹਨਾ ਤੇ ਕਾਲੇ ਉਹਨਾਂ ਦੋਨਾਂ ਨੂੰ ਪਤਾ ਜਿਹੜਾ ਹੱਥ ਫੜਿਆ ਹੋਇਆ ਨਾ ਇਹ ਦਿਖਾਵੇ ਦਾ ਹੀ ਹੈ ਪਤਾ ਕਿਸੇ ਨੂੰ ਨੀਗਾ ਕਿਹਨੇ ਕਿਹਨੂੰ ਕਹਿ ਬਾਅਦ ਕਹਿਣਾ ਓਕੇ ਬਾਏ ਉਦੋਂ ਓਡੀ ਤੋਂ ਬਾਅਦ ਕੀ ਕਹਿੰਦੇ ਲੈਬੋਰਟਰੀ ਵਾਲਾ ਮਿਲ ਗਿਆ ਫਿਰ ਕਹਿਣਾ ਚਲੋ ਠੀਕ ਹੈ ਹੁਣ ਤੇਰੀ ਜ਼ਰੂਰਤ ਨਹੀਂ ਹੈ ਇੱਦਾਂ ਦਾ ਪ੍ਰੇਮ ਜਿਹੜਾ ਆ ਉਹ ਦਿਖਾਵੇ ਦਾ ਨਹੀਂ ਬਲਕਿ ਪ੍ਰੇਮ ਕਿੱਦਾਂ ਦੇਣਾ ਚਾਹੀਦਾ ਹੱਥ ਛੱਡਿਆ ਹੋਵੇ ਤੇ ਯਕੀਨ ਹੋਵੇ ਕੋਈ ਦੂਜਾ ਇਹਦਾ ਫੜਨ ਵਾਲਾ ਹਾਂਜੀ ਬਿਲਕੁਲ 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 ਸੋ ਮੁੱਖ ਦੀ ਗੱਲ ਕੀ ਆ ਹਰ ਚੀਜ਼ ਦੇ ਵਿੱਚ ਕੀ ਕਰਨਾ ਪਹਿਲਾਂ ਉੱਨਤੀ ਅਤੇ ਤਰੱਕੀ ਕਰ ਦੇਣਾ ਕਿਤੇ ਵੀ ਕਿਸੇ ਵੀ ਚੀਜ਼ ਨੂੰ ਅਸੀਂ ਇਹ ਨਹੀਂ ਕਹਿ ਸਕਦੇ ਹੁਣ ਕਾਫੀ ਆ ਅਤੇ ਅਸੀਂ 12 ਗੱਲਾਂ ਦੇ ਉੱਤੇ ਵਿਚਾਰ ਕਰਨ ਦੇ ਲਈ ਸ਼ੁਰੂ ਕੀਤਾ ਸੀਗਾ ਇੱਕ ਗੱਲ ਦੇ ਉੱਤੇ ਅਸੀਂ ਗੌਰ ਕਰ ਚੁੱਕੇ ਹਾਂ ਉਹ ਗੱਲ ਸੀਗੀ ਵੀ ਉਸਕੀ ਇੱਛਾ ਕੇ ਗਿਆਨ ਸੇ ਭਰਪੂਰ ਹੋਣਾ ਅਤੇ ਉਹਦੀ ਇੱਛਾ ਦੇ ਗਿਆਨ ਦੇ ਵਿੱਚ ਅਸੀਂ ਆਪਣੀ ਅਕਲ ਦੇ ਗਿਆਨ ਨੂੰ ਪੇਸ਼ ਦੂਸਰਾ ਹੈਗਾ ਪੂਰੀ ਬੁੱਧੀ ਦੇ ਨਾਲ ਭਰਪੂਰ ਹੋਣਾ ਕਾਹਦੇ ਨਾਲ ਉਹਦੀ ਇੱਛਾ ਦਾ ਗਿਆਨ ਤਾਂ ਹੋ ਗਿਆ ਇੱਛਾ ਦਾ ਸਾਨੂੰ ਪਤਾ ਲੱਗ ਗਿਆ ਪਰ ਬਾਵਜੂਦ ਇਹਦੇ ਵਚਨ ਫਿਰ ਵੀ ਸਾਨੂੰ ਇੱਥੇ ਰੁਕਣ ਦੇ ਲਈ ਨਹੀਂ ਕਹਿੰਦਾ ਮਤਲਬ ਕੀ ਕਹਿੰਦਾ ਹੈ ਉਹਦੀ ਪੂਰੀ ਬੁੱਧੀ ਦੇ ਨਾਲ ਕੀ ਹੋਣਾ ਭਲਾ ਜੇ ਅਸੀਂ ਪੂਰੀ ਬੁੱਧੀ ਦੇ ਨਾਲ ਭਰਪੂਰ ਨਹੀਂ ਨਾ ਹੁੰਦੇ ਤਾਂ ਵੀ ਕਿਤੇ ਨਾ ਕਿਤੇ ਅਸੀਂ ਕੀ ਕਰਾਂਗੇ ਭਲਾ ਧੋਖਾ ਖਾਵਾਂਗੇ ਅਤੇ ਅੱਜ ਕੁਛ ਚੀਜ਼ਾਂ ਜਿਹੜੀਆਂ ਆ ਅਸੀਂ ਇਸੇ ਚੀਜ਼ ਨੂੰ ਲੈ ਕੇ ਸਿੱਖਾਂਗੇ ਕਿ ਬੁੱਧ ਆਖਿਰ ਸਮਝਾਉਣਾ ਕੀ ਚਾਹੁੰਦੀ ਹੈ ਅਤੇ ਪੜ੍ਹਾਂਗੇ ਸਭ ਤੋਂ ਪਹਿਲਾਂ ਵਚਨ ਭਜਨ ਸੰਹਿਤਾ ਜ਼ਬੂਰ 51 ਉਹਦੀ 5 ਆਏ ਜ਼ਬੂਰ 51 ਉਹਦੀ 5 ਆਏ ਹਾਂਜੀ ਬੁੱਧੀ ਦੇ ਨਾਲ ਸਮਝੋ ਗੱਲ ਨੂੰ ਅਸੀਂ ਕੀ ਹਾਂ ਭਲਾ ਜਦੋਂ ਤੱਕ ਮਸੀਹ ਦਾ ਗਿਆਨ ਸਾਨੂੰ ਨਹੀਂ ਹੋਇਆ ਜਦੋਂ ਤੱਕ ਮਸੀਹ ਦੇ ਉੱਤੇ ਅਸੀਂ ਭਰੋਸਾ ਨਹੀਂ ਕੀਤਾ ਜਦੋਂ ਤੱਕ ਮਸੀਹ ਦੇ ਉੱਤੇ ਅਸੀਂ ਇਮਾਨ ਨਹੀਂ ਲਿਆਂਦਾ ਜਾਂ ਜਿਹੜੇ ਅਜੇ ਮਸੀਹ ਦੇ ਵਿੱਚ ਨਹੀਂ ਆਏ ਕੁਛ ਗੱਲਾਂ ਉਹਨਾਂ ਦੀ ਅਤੇ ਕੁਛ ਬਾਅਦ ਵਿੱਚ ਅਸੀਂ ਸਿੱਖਾਂਗੇ ਜਿਹੜੇ ਮਸੀਹ ਵਿੱਚ ਆਏ ਹੋਏ ਉਹਨਾਂ ਦੇ ਲਈ ਇੱਕ ਗੱਲ ਸਮਝ ਲਈਓ ਅਸੀਂ ਭਾਵੇਂ ਮਸੀਹ 'ਚ ਆ ਚੁੱਕੇ ਹਾਂ ਲੇਕਿਨ ਸਾਡੀ ਦਸ਼ਾ ਕੈਸੀ ਸੀ ਅਸੀਂ ਇਹ ਸਮਝਣਾ ਆ ਅਤੇ ਜਿਹੜੇ ਇਸ ਬੱਚੇ ਨੂੰ ਸੁਣਨ ਅਜੇ ਨਵੇਂ ਆ ਉਹਨਾਂ ਨੇ ਵੀ ਇਸ ਗੱਲ ਨੂੰ ਦੂਜੇ ਤਰੀਕੇ ਨਾਲ ਸਮਝਣਾ ਆ ਉਹ ਇਸ ਤਰੀਕੇ ਨਾਲ ਸਮਝ ਜਿਹੜੇ ਨਹੀਂ ਆਏ ਜਿਹੜੇ ਆਪਣੇ ਸੋਚਦੇ ਨਹੀਂ ਅਸੀਂ ਧਰਮੀ ਹਾਂ ਧਰਮੀ ਕਿੱਦਾਂ ਭਲਾ ਅਸੀਂ ਧਰਮ ਦੇ ਕੰਮ ਕਰਦੇ ਹਾਂ ਜਿਹੜੇ ਮਸੀਹ ਦੇ ਵਿੱਚ ਨਹੀਂ ਆਏ ਉਹਨਾਂ ਦੀ ਗੱਲ ਚੱਲ ਰਹੀ ਹੈ ਜੀ ਜਿਹੜੇ ਮਸੀਹ 'ਚ ਨਹੀਂ ਆਏ ਉਹਨਾਂ ਕਹੋ ਮਸੀਹ 'ਚ ਆ ਜਾਓ ਜੀ ਤੁਹਾਨੂੰ ਪਰਮੇਸ਼ੁਰ ਆਪਣੇ ਕੋਲ ਜਗ੍ਹਾ ਦਊਗਾ ਤਾਂ ਉਹਨਾਂ ਦਾ ਜਵਾਬ ਕੀ ਹੁੰਦਾ ਨਹੀਂ ਜੀ ਸਾਨੂੰ ਮਸੀਹ ਦੀ ਜ਼ਰੂਰਤ ਅਸੀਂ ਤਾਂ ਸਾਰੇ ਚੰਗੇ ਕਰਮ ਕਰਦੇ ਹਾਂ ਅਤੇ ਪਰਮੇਸ਼ੁਰ ਇਹੀ ਤਾਂ ਚਾਹੁੰਦਾ ਚੰਗੇ ਕਰਮ ਕਰੋ ਠੀਕ ਹੈ ਇਸ ਕਰਕੇ ਸਾਨੂੰ ਪਰਮੇਸ਼ੁਰ ਦੀ ਜ਼ਰੂਰਤ ਨਹੀਂ ਆ ਲੇਕਿਨ ਵਚਨ ਉਹਨਾਂ ਦੇ ਲਈ ਇੱਕ ਗੱਲ ਦੱਸਣੀ ਚਾਹੁੰਦਾ ਕੀ ਦੱਸਦਾ ਹੈ ਪੜ੍ਹੋ ਦੁਬਾਰਾ ਫਿਰ ਕਿੱਦਾਂ ਪੈਦਾ ਹੋਇਆ ਭਲਾ ਮੈਂ ਪੈਦਾ ਹੀ ਪਾਪ ਦੀ ਦਸ਼ਾ ਦੇ ਵਿੱਚ ਹੋਇਆ ਮੈਨੂੰ ਸਭ ਤੋਂ ਪਹਿਲਾਂ ਕੀ ਗੱਲ ਸਮਝਣੀ ਹੈ ਭਲਾ ਮੇਰਾ ਜਨਮ ਕਿੱਥੇ ਹੋਇਆ ਭਲਾ ਮੇਰਾ ਜਨਮ ਹੀ ਪਾਪ ਦੇ ਵਿੱਚ ਹੋਇਆ ਭਾਵੇਂ ਮੈਂ ਕ੍ਰਿਸਚਨ ਪਰਿਵਾਰ ਦੇ ਵਿੱਚ ਜਨਮਿਆ ਹਾਂ ਭਾਵੇਂ ਮੈਂ ਮੁਸਲਮਾਨ ਪਰਿਵਾਰ ਵਿੱਚ ਜਨਮਿਆ ਹਾਂ ਭਾਵੇਂ ਮੈਂ ਹਿੰਦੂਆਂ ਦੇ ਵਿੱਚ ਜਨਮਿਆ ਹਾਂ ਭਾਵੇਂ ਮੈਂ ਸਿੱਖਾਂ ਦੇ ਵਿੱਚ ਭਾਵੇਂ ਜੈਨੀਆਂ ਵਿੱਚ ਭਾਵੇਂ ਪਾਰਸੀਆਂ ਵਿੱਚ ਭਾਵੇਂ ਯਹੂਦੀਆਂ ਵਿੱਚ ਅਤੇ ਭਾਵੇਂ ਜੁਨਾਨੀਆਂ ਵਿੱਚ ਮੇਰੀ ਦਸ਼ਾ ਭਲਾ ਕੀ ਆ ਮੈਂ ਪਾਪ ਦੇ ਵਿੱਚ ਪੈਦਾ ਹੋਇਆ ਕਾਹਦੇ ਵਿੱਚ ਮੰਨ ਕੇ ਚਲੋ ਇੱਕ ਗਰਭਵਤੀ ਔਰਤ ਆ ਅਤੇ ਉਹਨੂੰ ਜਨਮ ਦੀਆਂ ਪੀੜਾਂ ਲੱਗ ਜਾਂਦੀਆਂ ਅਤੇ ਉਹ ਡਿੱਗੀ ਹੈਗੀ ਆ ਮੰਨ ਕੇ ਚਲੋ ਗੰਦ ਦੇ ਵਿੱਚ ਹਾਂਜੀ ਅਤੇ ਉਸ ਸਮੇਂ ਉਹਦੇ ਬੱਚਾ ਜਿਹੜਾ ਜਨਮ ਜਾਂਦਾ ਅਤੇ ਉਹਦੇ ਜਨਮ ਦੀ ਦਸ਼ਾ ਕਿੱਦਾਂ ਦੀ ਭਲਾ ਕਿੱਥੇ ਜਨਮਿਆ ਭਲਾ ਗੰਦਗੀ ਦੇ ਕਿੱਥੇ ਜਨਮਿਆ ਗੰਦਗੀ ਦੇ ਵਿੱਚ ਜਨਮਿਆ ਉਹਦਾ ਜਨਮ ਕਿੱਥੇ ਹੋਇਆ ਭਲਾ ਵਚਨ ਸਾਨੂੰ ਇਸ ਤਰੀਕੇ ਨਾਲ ਸਮਝਾਉਣਾ ਚਾਹੁੰਦਾ ਅਸੀਂ ਜਿਹੜੇ ਆਪਣੇ ਆਪ ਨੂੰ ਬੜਾ ਪਰਮੇਸ਼ੁਰ ਦੇ ਅੱਗੇ ਸਾਬਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਸਾਡੇ ਨਾਲ ਚੰਗਾ ਕੋਈ ਨਹੀਂਗਾ ਉਹ ਇੱਕ ਗੱਲ ਸਮਝ ਲੈਣ ਸਾਡਾ ਜਦੋਂ ਜਨਮ ਹੀ ਹੋਇਆ ਸੀ ਨਾ ਅਸੀਂ ਕਿੱਥੇ ਸੀ ਇਹ ਜਨਮੇ ਭਲਾ ਪਾਪ ਦੇ ਵਿੱਚ ਹੀ ਜਨਮੇ ਸੀਗੇ ਇਹਨੂੰ ਛੱਡ ਦਿਓ ਜੇ ਇਹ ਤੇ ਹੋ ਗਈ ਜਨਮ ਦੀ ਗੱਲ ਵਚਨ ਇਸ ਤੋਂ ਅੱਗੇ ਵੱਧ ਕੇ ਇੱਕ ਹੋਰ ਗੱਲ ਦੱਸਣੀ ਚਾਹੁੰਦਾ ਆ ਇਹ ਤਾਂ ਜਨਮ ਹੋ ਗਿਆ ਨਾ ਜਨਮ ਤੋਂ ਪਹਿਲਾਂ
ਜਦੋਂ ਤੂੰ ਆਪਣੀ ਮਾਂ ਦੀ ਗਰਭ ਦੇ ਵਿੱਚ ਆਇਆ ਉਦੋਂ ਵੀ ਤੂੰ ਪਾਪ ਦੀ ਹਾਲਤ ਦੇ ਵਿੱਚ ਹੀ ਸੀਗਾ। ਜਨਮ ਦੇ ਬਾਅਦ ਚ ਹੋਇਆ, ਜਨਮ ਤੋਂ ਪਹਿਲਾਂ ਜਦੋਂ ਤੂੰ ਆਪਣੀ ਮਾਂ ਦੀ ਕੁੱਖ ਦੇ ਵਿੱਚ ਪਲ ਰਿਹਾ ਸੀ ਨਾ, ਉਸ ਸਮੇਂ ਤੋਂ ਹੀ ਤੂੰ ਪਾਪ ਦੀ ਦਸ਼ਾ ਦੇ ਵਿੱਚ ਵਧਣਾ ਸ਼ੁਰੂ ਹੋਇਆ ਤੇ ਪਾਪ ਦੀ ਦਸ਼ਾ ਦੇ ਵਿੱਚ ਹੀ ਤੇਰਾ ਜਨਮ ਹੋਇਆ ਆ। ਕਾਹਦੇ ਵਿੱਚ? ਪਾਪ ਦੀ ਦਸ਼ਾ ਦੇ ਵਿੱਚ ਤੇਰਾ ਜਨਮ ਹੋਇਆ ਆ। ਆ ਮਨੀ ਸਾਵਣਾ ਦਾ ਸਾਨਾ ਦਾ ਬੇਟਾ ਨਾ, ਤੇ ਉਹਨੂੰ ਕਹਿੰਦੇ ਦੱਸਿਆ ਵੀ ਤੈਨੂੰ ਇਹ ਦਬਕਾ ਮਾਰਦੇ ਆ ਤੇ ਤੂੰ ਵੀ ਅੱਗੇ ਦਬਕਾ ਮਾਰਨਾ। ਹਾਂਜੀ, ਕੋਈ ਕਿਸੇ ਸਕੂਲੇ ਟ੍ਰੇਨਿੰਗ ਲੈਣ ਗਿਆ ਸੀ, ਕੋਈ ਇਹਨੂੰ ਘਰ ਸ਼ਿਕਸ਼ਾ ਦੇਣ ਵਾਸਤੇ ਆਉਂਦਾ। ਹਾਂਜੀ, ਜਿੱਦਾਂ ਦੀ ਤੁਸੀਂ ਮੂਵਮੈਂਟ ਉਹਦੇ ਅੱਗੇ ਕਰਦੇ ਤਾਂ ਉੱਦਾਂ ਦੀ ਉਹ ਵੀ ਅੱਗਿਓ ਕਰਕੇ ਦਿਖਾਉਂਦਾ, ਉਹਨੂੰ ਗੁੱਸੇ ਹੋਣਾ ਵੀ ਆਉਂਦਾ, ਉਹਨੂੰ ਸਾਡਾ ਮੂਡ ਨੂੰ ਚੈੱਕ ਕਰਨਾ ਵੀ ਆਉਂਦਾ, ਉਹਨੂੰ ਇਹ ਵੀ ਪਤਾ ਹੈ ਵੀ ਕਦੋਂ ਇਹ ਹੱਸਦੇ ਆ ਅਤੇ ਮੈਂ ਅੱਗੇ ਹੱਸਣਾ ਅਤੇ ਕਦੋਂ ਇਹ ਗੁੱਸੇ ਜਾ ਅਤੇ ਮੈਂ ਆਪਣੇ ਮੂਡ ਨੂੰ ਥੋੜ੍ਹਾ ਚੇਂਜ ਕਰਨਾ। ਠੀਕ ਹੈ ਜੀ, ਜਿੱਦਾਂ ਹੀ ਉਹ ਥੋੜ੍ਹਾ ਜਿਹਾ ਹੋਰ ਵੱਡਾ ਹੋਇਆ ਅਤੇ ਮਾੜਾ ਮੋਟਾ ਬੋਲਣਾ ਸ਼ੁਰੂ ਕੀਤਾ, ਅਤੇ ਜਦੋਂ ਉਹਨੇ ਕੋਈ ਸ਼ਰਾਰਤ ਕੀਤੀ ਅਤੇ ਮਾਂ ਨੇ ਪੁੱਛਣਾ ਵੀ ਆਹ ਕਿਹਨੇ ਕੀਤਾ, ਉਹਨੇ ਕਹਿਣਾ ਮੈਂ ਨਹੀਂ ਕੀਤਾ, ਅੱਜ ਉਹਨੇ ਕੀਤਾ। ਕੀ ਹੋਣਾ ਭਲਾ, ਉਹਨੇ ਨਹੀਂ ਮੰਨਣਾ? ਇਹ ਟ੍ਰੇਨਿੰਗ ਕਿੱਥੋਂ ਲੈ ਕੇ ਆਇਆ ਉਹ? ਹਾਂਜੀ, ਟ੍ਰੇਨਿੰਗ ਕਿੱਥੋਂ ਲੈ ਕੇ ਆਇਆ ਭਲਾ? ਜੈਸਾ ਬੀਜ ਵੈਸਾ ਹੀ ਫਲ। ਅਤੇ ਹੁਣ ਸਭ ਤੋਂ ਪਹਿਲਾਂ ਕਿੱਥੇ ਆ ਕੇ ਗੱਲ ਮੁੱਕਦੀ ਹੈ? ਜਿਹੜਾ ਦੇ ਘਰ 'ਚ ਜਨਮਿਆ ਉਹ ਖੁਦ ਕੀ ਹੈ ਭਲਾ? ਪਾਪ ਦੀ ਦਿਸ਼ਾ ਦੇ ਵਿੱਚ। ਹੁਣ ਅਗਲਾ ਸਵਾਲ, ਖਤਰਨਾਕ ਸਵਾਲ। ਪਰਮੇਸ਼ੁਰ ਨੇ ਪ੍ਰਭੂ ਯਸੂ ਮਸੀਹ ਦੇ ਪ੍ਰਕਾਸ਼ ਦੇ ਵਿੱਚ ਜਦੋਂ ਅਸੀਂ ਆਏ ਜਾਂ ਪਰਮੇਸ਼ੁਰ ਜਦੋਂ ਪ੍ਰਭੂ ਯਸੂ ਮਸੀਹ ਦੇ ਪ੍ਰਕਾਸ਼ ਵਿੱਚ ਸਾਨੂੰ ਲੈ ਕੇ ਆਇਆ ਅਤੇ ਉਹਦਾ ਪ੍ਰਕਾਸ਼ ਸਾਡੇ ਉੱਤੇ ਉਹਦੀ ਰਹਿਮਤ ਦੇ ਦੁਆਰਾ ਚਮਕਿਆ, ਉਸ ਸਮੇਂ ਦੇ ਵਿੱਚ ਜਦੋਂ ਅਸੀਂ ਇਕਰਾਰ ਕੀਤਾ ਅਤੇ ਤੌਬਾ ਕੀਤੀ ਸਾਰੇ ਗੁਨਾਹਾਂ ਤੋਂ, ਅਤੇ ਉਦੋਂ ਪਰਮੇਸ਼ੁਰ ਨੇ ਸਾਡੇ ਜੀਵਨ ਦੇ ਵਿੱਚ ਪਾਪ ਮਾਫ਼ ਕੀਤੇ ਕਿ ਨਹੀਂ? ਜਿੰਨੇ ਵੀ ਕੀਤੇ ਸੀ ਕਰ ਦਿੱਤੇ ਜੀ? ਓਕੇ, ਸੋਚ ਲਓ ਦੁਬਾਰੇ, ਸਾਰੇ ਪਾਪ ਮਾਫ਼ ਕਰ ਦਿੱਤੇ ਮਸੀਹ ਯਸੂ ਦੀ ਰਹਿਮਤ ਦੇ ਦੁਆਰਾ, ਉਹਦੇ ਨਾਮ ਦੇ ਵਿੱਚ ਸਾਡੇ ਕੀ ਹੋਏ ਭਲਾ? ਪਾਪ। ਇਹ 100% ਗੱਲ ਸੱਚ ਹੈ, ਹੋਏ ਕਿ ਨਹੀਂ ਹੋਏ? ਕੋਈ ਡਾਊਟ ਤਾਂ ਨਹੀਂ? ਸਾਰੇ ਪੁਰਾਣੇ ਪਾਪ ਮਾਫ਼ ਕੀਤੇ ਗਏ ਅਤੇ ਨਾਲ ਇਕਰਾਰ ਅਤੇ ਵਾਅਦਾ ਉਹਨੇ ਵੀ ਕੀਤਾ, ਉਹਨੇ ਕਮਿਟਮੈਂਟ ਕੀਤੀ, ਤੇਰੇ ਇਹ ਪਾਪ ਤੈਨੂੰ ਕਦੇ ਸਮਰਨ ਨਹੀਂ ਕਰਾਏ ਜਾਣਗੇ। ਤੂੰ ਕੈਸਾ ਦੁਸ਼ਟ ਸੀ, ਕੈਸੀ ਦੁਸ਼ਟਤਾ ਦੀ ਹਾਲਤ ਤੋਂ ਤੈਨੂੰ ਬੁਲਾਇਆ, ਤੈਨੂੰ ਕਦੇ ਵੀ ਮੈਂ ਸਮਰਨ ਇਹ ਤਾਂ ਮੈਂ ਭੁਲਾ ਹੀ ਦੇਵਾਂਗਾ। ਹੁਣ ਦੱਸੋ, ਪੁਰਾਣੇ ਪਾਪਾਂ ਤੋਂ ਤਾਂ ਮਿਲ ਗਈ ਮਾਫ਼ੀ, ਪਾਪ ਵਿੱਚੋਂ ਨਿਕਲ ਗਿਆ ਕਿ ਨਹੀਂ? ਹਾਂਜੀ ਬੋਲੋ ਸਾਰੇ ਨੇ। ਪੁਰਾਣੇ ਪਾਪਾਂ ਨੂੰ ਸਾਰਿਆਂ ਨੂੰ ਮਾਫ਼ ਵੀ ਕੀਤਾ, ਭੁਲਾ ਦਿੱਤਾ, ਕਮਿਟਮੈਂਟ ਆ ਕਦੇ ਵੀ ਤੁਹਾਨੂੰ ਇਹ ਪਾਪ ਸਮਰਨ ਨਹੀਂ ਕਰਾਏ ਜਾਣਗੇ ਵੀ ਕਿੱਦਾਂ ਦੀ ਹਾਲਤ ਵਿੱਚੋਂ ਮੈਂ ਤੁਹਾਨੂੰ ਕੱਢ ਕੇ ਲਿਆਂਦਾ ਸੀ। ਕਦੇ ਵੀ ਪਰਮੇਸ਼ੁਰ ਕਹਿੰਦਾ ਮੈਂ ਯਾਦ ਕਰਾਊਂਗਾ ਨਹੀਂ, ਕਰਾਊਂਗਾ ਨਹੀਂ। ਪਰ ਬਾਵਜੂਦ ਇਹਦੇ ਪਾਪ ਦਾ ਜਿਹੜਾ ਸੁਭਾਅ ਜਿਹਨੂੰ ਸਰੀਰਕਤਾ ਕਹਿੰਦੇ ਆ ਉਹ ਨਹੀਂ ਕੱਢੀ, ਸਰੀਰ ਦੀ ਇੱਛਾ ਨਹੀਂ ਕੱਢੀ, ਉਹ ਇਹ ਆਪਣੀ ਇੱਛਾ ਦੇ ਨਾਲ ਲੈ ਕੇ ਆਇਆ ਸੀਗਾ ਅਤੇ ਹੁਣ ਉਹਦੇ ਉੱਤੇ ਜੈ ਪਾਊਗਾ। ਓਕੇ ਹੋ ਗਿਆ ਜੀ। ਪਹਿਲੀ ਦਸ਼ਾ ਕਿਹਨਾਂ ਦੀ ਸੀਗੀ? ਜਿਹੜੇ ਤੇ ਜਨਮੇ ਆ ਪਹਿਲਾਂ ਮਸੀਹ ਤੋਂ ਸੰਸਾਰ ਦੇ ਵਿੱਚ, ਅਤੇ ਜਿਹੜੇ ਮੰਨਦੇ ਕਿ ਅਸੀਂ ਚੰਗੇ ਕਰਮ ਕਰਦੇ ਹਾਂ ਅਤੇ ਅਸੀਂ ਧਰਮੀ ਹਾਂ, ਉਹਨਾਂ ਦੇ ਲਈ ਵਚਨ ਕਹਿੰਦਾ ਭੁੱਲ ਜਾਓ, ਤੁਹਾਡਾ ਜਨਮ ਹੀ ਪਾਪ ਦੇ ਵਿੱਚ ਅਤੇ ਪਾਪ ਦੀ ਦਸ਼ਾ ਦੇ ਵਿੱਚ ਹੀ ਹੋਇਆ, ਇਸ ਕਰਕੇ ਤੁਸੀਂ ਕਹਿ ਨਹੀਂ ਸਕਦੇ। ਅਤੇ ਪਾਪੀ ਦਸ਼ਾ ਦੇ ਵਿੱਚ ਪਰਮੇਸ਼ੁਰ ਕਦੇ ਵੀ ਤੁਹਾਨੂੰ ਆਪਣੇ ਗਲ ਦੇ ਨਾਲ ਲਾਉਣ ਵਾਲਾ ਨਹੀਂ। ਪਰਮੇਸ਼ੁਰ ਤੁਹਾਨੂੰ ਗਲ ਨਾਲ ਲਾਊਗਾ, ਪਹਿਲਾਂ ਤੁਹਾਡੇ ਪਾਪਾਂ ਤੋਂ ਤੁਹਾਨੂੰ ਧੋਊਗਾ, ਫਿਰ ਤੁਹਾਨੂੰ ਗਲ ਦੇ ਨਾਲ ਲਾਊਗਾ। ਪਾਪ ਦੀ ਦਸ਼ਾ ਵਿੱਚ ਨਹੀਂ, ਕੀ ਵਚਨ ਦੱਸਦਾ ਭਲਾ? ਤੁਹਾਡੇ ਪਾਪਾਂ ਨੇ ਤੁਹਾਡੇ ਅਤੇ ਤੁਹਾਡੇ ਪਰਮੇਸ਼ੁਰ 'ਚ ਕੀ ਪਾਈ ਹੈ? ਅਤੇ ਇਹਦਾ ਮਤਲਬ ਜਦੋਂ ਇਸ ਜੁਦਾਈ ਨੂੰ ਖਤਮ ਕਰਨਾ, ਪਰਮੇਸ਼ੁਰ ਵਿੱਚੋਂ ਪਹਿਲਾਂ ਕੀ ਕੱਢੂਗਾ? ਪਾਪ ਨੂੰ ਜਿਹਦਾ ਕਰਕੇ ਜੁਦਾਈ ਆ, ਪਹਿਲਾਂ ਉਸ ਚੀਜ਼ ਨੂੰ ਕੀ ਕੀਤਾ ਜਾਊਗਾ? ਵਿੱਚੋਂ ਹਟਾਇਆ ਜਾਊਗਾ। ਜਿੰਨੀ ਦੇਰ ਤੱਕ ਉਹ ਚੀਜ਼ ਵਿੱਚੋਂ ਹਟਾਈ ਨਹੀਂ ਜਾਂਦੀ, ਉਨੀ ਦੇਰ ਤੱਕ ਪਰਮੇਸ਼ੁਰ ਦੇ ਨਾਲ ਮੇਲ ਨਾਮੁਮਕਿਨ ਆ। ਠੀਕ ਹੈ ਜੀ। ਹੁਣ ਆ ਗਈ ਗੱਲ ਵੀ ਜਦੋਂ ਪਰਮੇਸ਼ੁਰ ਦੇ ਨਾਲ ਪਾਪ ਦੀ ਦਸ਼ਾ ਦੇ ਵਿੱਚ ਤਾਂ ਮੇਲ ਹੀ ਨਾਮੁਮਕਿਨ ਆ, ਅਤੇ ਇਹਦਾ ਮਤਲਬ ਇਹ ਆ ਵੀ ਜਿਹੜਾ ਬੰਦਾ ਮਸੀਹ ਦੀ ਪਹਿਚਾਣ ਤੋਂ ਬਿਨਾਂ ਇਹ ਦਾਅਵਾ ਕਰਦਾ ਆ ਉਹਦੇ ਲਈ ਵਚਨ ਕੀ ਕਹਿੰਦਾ? ਪੁੱਤਰਾ ਜੋ ਮਰਜ਼ੀ ਕਰ ਲਾ,
भावे अपना शरीर भी परमेश्वर की खातर जलन के वास्ते तू दे, दे। जे तू ये सोचता भी इन्हें चंगे कामों के नाल तू परमेश्वर का वारिस बनेगा तो फिर तेरे लिए यह मुश्किल गल आ, क्योंकि जिनी देर तक वो चीज जिदा करके तेरे ते तेरे परमेश्वर दे विच जुदाई है, जिनी देर तक वो नहीं विचों हटाई जाती भुल जा तू मेरे राज दे विच प्रवेश कर सकदा। एक तो कंडीशन ये होगी, दूसरी कंडीशन हुण पाप तो हो गए मसीह दे नाम दे विच माफ, ते इनू कीता उन्हें पाक ते साफ, आप अपनी महिमा दे द्वारा अपनी महिमा दे लई, ते हुण इहदा जीवन किहदे लई है भला परमेश्वर दी, उन्हें इनू पाक साफ भला गल ही कीता, समझो अपनी महिमा दे द्वारा इनू पाक साफ कीता अपनी महिमा दे लई, हुण इहदा जीवन किहदे लई है भला, इन्हें जूणा किहदे लई है, इन्हें अपने लिए नहीं जूना, हुण इन्हें जिन्हें अपनी महिमा दे लई इनू नवा जन्म दवाया, जिन्हें अपनी महिमा दे लई इनू अपने घर दे विच जन्म लैण दा मौका दिता आ, हुण इन्हें अपना बाकी जीवन जिहड़ा किहदे लई जीना भला, ओहदी महिमा दे लई, ते हुण जे अपने ओहदी महिमा दे लई जीवन वाले जीवन नू इह उस तरीके दा नहीं जूंदा बल्कि अपनी महिमा लैणी चाहुंदा आ, ते फिर बोलो फिर परमेश्वर दे नाल रिश्ता बन सकता, क्योंकि जेड़ा ओदी महिमा नू लैण दी कोशिश करूगा उस तो वड्डा ते दुष्ट है ही कोई नहीं, क्यों एक सी जिन्हें ओदी महिमा नू लैण दी कोशिश, एक सी जिन्हें ओदी महिमा नू लैण दी कोशिश कीती, जदों ओ आप फेल होया, जदों आप फेल होया ते ओ केड़ा संगी साथी गिने गया भला, जिन्हें ओदे दिमाग दे विच एक कीड़ा लियांदा, फिर आदम दी रचना कीती गई ते आदम नू भी जो कुछ लूसीफर नू उन्हें जाके कहा ओह कुछ किनू कहा भला, आके आदम नू भी कहा, ते इन्हें भी आके की कहा भी तू भी ओदे वर्गा हो सकता है, ते ये भी हुण की चाहुंदा भला मेरी महिमा भी किहदे वर्गी होवे परमेश्वर वर्गी होवे, मैं भी ओदा कम कर सकां जिदा परमेश्वर करदा आ, अजे कुछ गड़बड़ हैगी, अजे मैं पूरा ओहदे वर्गा नहीं, इन्हें आगे में दसिया भी तू हो सकदा जे इहनू खा लवें, हाँ जी, ते इन्हें भी ओहदी महिमा लैण दी कोशिश कीती ते हशर की होया भला, परमेश्वर कहिंदा अज तो तू मेरे लिए मर गया, ते अज जिहड़े ओहदी महिमा लै रहे आ उहनां दे लई परमेश्वर दा फरमान आ तुसीं मेरे लिए की है भला मर गए हो, अज मरिया सी, हाँ जी आदम मरिया नहीं सी, आदम नू सब कुछ प्राप्त होया, हाँ जी कड़े हुए नकारे हुए पाप दे गुलाम बने हुए नू परमेश्वर ने अपना वंश बढ़ाने की शक्ति दिती, वंश वध्या पहला भी पहला मुंडा ही होया, दूजा भी तीजा भी, इत्थे जे एक अद्धा मुंडा होए ओहदी उत्थे जनानी दी आकड़ी पाई जांदी मैं ते मुंडे पैदा करन वाली हाँ, मैं तो परमेश्वर की मुबारक हाँ मेरे तो होंदे ही मुंडे आ, यह कह दें ना इस लांती तो होने ही मुंडे डे, बोलो परमेश्वर का नकारिया होया ना, तो पैदा क्यों होने डे भला, क्यों पहला कायन पैदा होया वह कौन मुंडा, हावल पैदा होया वह कौन, अग्यों बाद जो तो संतान चली सेहत तो वह कौन पैदा ही मुंडे होने डे, लांती के घर कौन पैदा होने डे भला, यदा मतलब मुंडे कुड़िया का तुलना तुम परमेश्वर की आशिश से बरकत के नाल नहीं तोल सकते भी कौन पैदा होंगे, उस तरह अज लोगों इस गल की समझ नहीं आती, पूरी बुद्धि के नाल वचन समझो लोगों अज इस चीज की समझ नहीं आती, आशिशा बरकत तो साढ़े को सारिया ही है, आदम को नहीं जो आदम को कढ़िया तो इस जमीन के उत्ते रखिया, ठीक है जी किन्ने मरले जमीन आदम की सी, बोलो जी हाँ जी बोलो किन्नी जमीन जी भला, हाँ जी अज दिखाओ तो कोई एडा एदा का विश्वास जी सारी जमीन जी ओदी हो, आदम सारी जमीन का जमीन के उत्ते पैदा हर चीज का मान, इस तो वड्डी आशीष कड़ी सी जी, यही बरकत यशमसी कहना ना मेरे अगर झुक जा तो तेन भी दे देना, इतने आया ना हुण समझांगे गल नूं भी नकारे हुए कढ़े हुए नूं सब कुछ सही मिलन डिया है, अगर इंसानी बुद्धि ना देखिए ना सब कुछ की मिलन डिया भला, लेकिन उहदे विच विच जिहड़ी परमेश्वर सजा देण डिया उहनूं भी देखो की होया भला,
पहले दो बच्चों के जिहड़ा काम होया एक मां प्यो दे सामने जदों एक बच्चा दूजे बच्चे नूं मारे ते बाद मारिया होया भी उन्हां दे हत्थों च जांदा रहे ते उस तों वड्डी लानत किहड़ी हो सकदी कादी वजह भला पाप की सजा जिहड़ी ना वह दित्ते तो बिना परमेश्वर कदे किसे नूं छड्डदा वह भावें आदम होवे ते भावें उहदा प्यारा मन नूं भौण वाला दौद क्यों ना हो ਜਿਹੜਾ ਉਹਦੇ ਮਨ ਦੇ ਸਭ ਤੋਂ ਨਜ਼ਦੀਕੀ ਕਹਿੰਦੇ ਬਾਰੇ ਲਿਖਿਆ ਗਿਆ ਦਾਊਦ ਉਹਦੇ ਮਨ ਦੇ ਵਿੱਚ ਸਭ ਤੋਂ ਕੀ ਸੀਗੇ ਭਲਾ ਨਜ਼ਦੀਕੀ ਉਹਦੇ ਮਨ ਨੂੰ ਭਾਉਣ ਵਾਲਾ ਸੀ ਲੇਕਿਨ ਗਲਤੀ ਜਦੋਂ ਉਹਨੇ ਕੀਤੀ ਉਹਨੂੰ ਵੀ ਕਹਿੰਦਾ ਨਾ ਪ੍ਰੇਮ ਆਪਣੀ ਜਗ੍ਹਾ ਦੇ ਉੱਤੇ ਪਰ ਮੇਰਾ ਲਾ ਆਪਣੀ ਜਗ੍ਹਾ ਦੇ ਉੱਤੇ ਉਹਦੇ ਵਿੱਚ ਕੋਈ ਤਬਦੀਲੀ ਪ੍ਰੇਮ ਪੂਰਾ ਇਸ ਕਰਕੇ ਅਸੀਂ ਵੀ ਇਹ ਸਿੱਖਿਆ ਲੈਣੀ ਆ ਪ੍ਰੇਮ ਪੂਰਾ ਕਰੋ ਲੇਕਿਨ ਜਿੱਥੇ ਪਰਮੇਸ਼ੁਰ ਦੀ ਵਸਾ ਦੀ ਗੱਲ ਆਵੇ ਉੱਥੇ ਕਿਸੇ ਦੇ ਨਾਲ ਕੋਈ ਸਮਝੌਤਾ ਉੱਥੇ ਭਾਵੇਂ ਤੁਹਾਡਾ ਬਾਪ ਹੋਵੇ ਭਾਵੇਂ ਤੁਹਾਡੀ ਮਾਂ ਹੋਵੇ ਭਾਵੇਂ ਤੁਹਾਡਾ ਪਤੀ ਹੋਵੇ ਭਾਵੇਂ ਤੁਹਾਡੀ ਪਤਨੀ ਹੋਵੇ ਭਾਵੇਂ ਤੁਹਾਡੇ ਬੱਚੇ ਹੋਣ ਉੱਥੇ ਕੋਈ ਰਿਸ਼ਤਾ ਨਾਤਾ ਨਹੀਂ ਜਿੱਥੇ ਉਹਦਾ ਕਾਨੂੰਨ ਮੋਹਰੇ ਆ ਗਿਆ ਉੱਥੇ ਸਭ ਕੁਛ ਕੁਰਬਾਨ ਆ ਕਹਿੰਦਾ ਨਾ ਜਿਹਨੂੰ ਹਿੱਤ ਕਰਦਾ ਉਹਨੂੰ ਲੈ ਤੇ ਜਾ ਕੇ ਜਿਹੜਾ ਪਹਾੜ ਮੈਂ ਦੱਸਾਂ ਨਾ ਉਹਦੇ ਉੱਤੇ ਜਾ ਕੇ ਕੁਰਬਾਨ ਕਰੀ ਕਿਹਨੂੰ ਭਲਾ ਲਫ਼ਜ਼ ਜਿਹੜਾ ਆਇਆ ਭਲਾ ਜਿਹਨੂੰ ਕੀ ਕਰਦਾ ਜਿਹਨੂੰ ਹਿੱਤ ਜਿਹਨੂੰ ਤੂੰ ਪਿਆਰ ਕਰਦਾ ਆ ਉਹਨੂੰ ਲੈ ਇੱਥੇ ਹੁਣ ਪਿਆਰ ਸਿੱਧੇ ਉਹਨੇ ਕੀਤਾ ਕਹਿੰਦਾ ਇਹਨੂੰ ਨਹੀਂ ਪਿਆਰ ਮੈਂ ਤੈਨੂੰ ਕਰਦਾ ਇਹ ਇੱਦਾਂ ਦੇ ਤੂੰ ਵੇ ਫਿਰ ਤੂੰ ਮੈਨੂੰ ਦੇ ਦੇਣੇ ਆ ਪਰ ਜੇ ਤੂੰ ਮੇਰੇ ਇੱਥੋਂ ਨਿਕਲ ਗਿਆ ਤੇ ਫਿਰ ਕੋਈ ਮਿਲਣਾ ਫਿਰ ਨਹੀਂ ਮਿਲਣਾ ਇਸ ਕਰਕੇ ਉਹਦੇ ਲਈ ਹੁਣ ਕੀ ਹੈ ਭਲਾ ਬੱਚਾ ਮਹੱਤਤਾ ਨਹੀਂ ਰੱਖਦਾ ਉਹਦੇ ਲਈ ਜਿਹਨੇ ਬੱਚਾ ਦਿੱਤਾ ਹੈ ਉਹ ਮਹੱਤਤਾ ਰੱਖਦਾ ਹੈ ਅੱਜ ਕਿਸੇ ਮਾਂ ਨੂੰ ਕਹਿ ਦਿਓ ਤਾਂ ਭਲਾ ਇਹ ਕਹਿੰਦੇ ਅਸੀਂ ਬੜੇ ਵੱਡੇ ਸਹਾਈ ਹਾਂ ਜੀ ਇਹਨੂੰ ਕਹਿ ਲੈ ਆਪਣਾ ਬੱਚਾ ਕੁਰਬਾਨ ਕਰਨ ਲਈ ਦੇ ਤੇ ਭਲਾ ਇਹ ਕਹੋ ਕਿ ਬੱਚਾ ਲੈਣ ਦਾ ਕਰਕੇ ਤੇਰੇ ਕੋਲ ਆਏ ਸੀਗੇ ਭਰਾ ਬੱਚਾ ਲੈਣ ਦਾ ਕਰਕੇ ਤੇਰੇ ਕੋਲ ਤੂੰ ਬੱਚਾ ਮੰਗਦਾ ਪਿਆ ਤੂੰ ਫਿਰ ਰੱਬ ਹੀ ਨੀਗਾ ਸਾਨੂੰ ਭੁਲੇਖਾ ਪੈ ਗਿਆ ਇਹ ਤੇ ਏਦਾਂ ਕਹੋ ਉਹਨੂੰ ਪਰ ਦੇਖੋ ਫਿਰ ਅਬਰਾਹਮ ਨੂੰ ਹਨਾ ਲਿਖਿਆ ਰਾਤੋ ਰਾਤ ਹੀ ਉਹਨੇ ਫੈਸਲਾ ਲਿਆ ਕਹਿੰਦਾ ਨਾ ਆਹ ਜਿਹੜੀ ਮੇਰੇ ਨਾਲ ਦੀ ਆ ਜੇ ਇਹਨੂੰ ਪਤਾ ਲੱਗ ਗਿਆ ਇਹ ਵਿੱਚ ਅੜਚਨ ਪਾ ਦੂਗੀ ਤੇ ਕੀ ਕੀਤਾ ਭਲਾ ਸਾਰਾ ਸੁੱਤੀ ਪਈ ਆ ਐ ਨਾ ਘੋਕ ਨੀਂਦ ਤੇ ਉਹਨੇ ਇਸਹਾਕ ਨੂੰ ਲਿਆ ਤੇ ਤੁਰ ਪਿਆ ਹਰ ਚੀਜ਼ ਹਰ ਬੰਦੇ ਨੂੰ ਤੋੜਦਾ ਜਾ ਰਿਹਾ ਬਾਅਦ ਜਦੋਂ ਪਹਾੜੀ ਦੇ ਉੱਤੇ ਚੜ੍ਹਨ ਲੱਗਾ ਤੇ ਨੌਕਰਾਂ ਚਾਕਰਾਂ ਨੂੰ ਕੀ ਕਹਿੰਦਾ ਤੁਸੀਂ ਕਹਿੰਦਾ ਇੱਥੇ ਰਹੋ ਤੇ ਅਸੀਂ ਇਬਾਦਤ ਕਰਕੇ ਉਹਨਾਂ ਨੂੰ ਵੀ ਇਹ ਦੱਸਿਆ ਕੰਮ ਕਿਹੜਾ ਕਰਨ ਚੱਲਾ ਆ ਰਾਹ 'ਚ ਜਾਂਦਾ ਬੱਚਾ ਪੁੱਛਦਾ ਪਿਆ ਇਸਹਾਕ ਪੁੱਛਦਾ ਕਹਿੰਦਾ ਡੈਡੀ ਕਿੱਧਰ ਕਹਿੰਦਾ ਕੁਰਬਾਨੀ ਕਰਨ ਚੱਲੇ ਆ ਕਹਿੰਦਾ ਕੁਰਬਾਨੀ ਦਾ ਮੇਮਣਾ ਕਿੱਥੇ ਆ ਕਹਿੰਦਾ ਉਹ ਅਤਾ ਕਰੂਗਾ ਜਿਹਨੇ ਕਿਹਾ ਨਾ ਉਹ ਕੀ ਕਰੂਗਾ ਭਲਾ ਉਹਨੂੰ ਨਹੀਂ ਦੱਸ ਰਿਹਾ ਵੀ ਮੇਮਣਾ ਤੂੰ ਹੀ ਆ ਉਹ ਕੁਰਬਾਨੀ ਦਾ ਮੇਮਣਾ ਤੂੰ ਇਹ ਨਹੀਂ ਕਹਿੰਦਾ ਉਹ ਆਪ ਹੀ ਕਰੂਗਾ ਤੇ ਜਦੋਂ ਕੁਰਬਾਨਗਾਹ ਤੇ ਲਟਾਇਆ ਤੇ ਫਿਰ ਕਹਿੰਦੇ ਇੰਤਜ਼ਾਮ ਕੀਤਾ ਅਬਰਾਹਮ ਦਾ ਇਮਾਨ ਦੇਖੋ ਕਹਿੰਦਾ ਉਹਦਾ ਇੱਕੋ ਇਮਾਨ ਸੀ ਕੀ ਇਮਾਨ ਸੀ ਭਲਾ ਪਰਮੇਸ਼ੁਰ ਨੇ ਇਹਦੇ ਪੈਦਾ ਹੋਣ ਤੋਂ ਪਹਿਲਾਂ ਇੱਕ ਵਚਨ ਦਿੱਤਾ ਸੀ ਤੇ ਜਿਸ ਪਰਮੇਸ਼ੁਰ ਦੀ ਰਾਹ ਦੇ ਉੱਤੇ ਮੈਂ ਚੱਲਿਆ ਆ ਉਹ ਕਹਿ ਕੇ ਮੁਕਰਨ ਵਾਲਾ ਇਸ ਹੱਦ ਤੱਕ ਦੇ ਗਿਆਨ ਨੂੰ ਜਦੋਂ ਅਸੀਂ ਪ੍ਰਾਪਤ ਕਰਾਂਗੇ ਫਿਰ ਕਿਤੇ ਡਿੱਗਾਂਗੇ ਨਹੀਂ ਜ਼ਿੰਦਗੀ ਵਿੱਚ ਕੈਸਾ ਵੀ ਉਤਾਰ ਚੜਾ ਆਵੇ ਪਰੇਸ਼ਾਨੀ ਵਿਰੋਧੀ ਲੈ ਕੇ ਜ਼ਰੂਰ ਆ ਸਕਦਾ ਹੈ ਪਰ ਤੁਸੀਂ ਪਰੇਸ਼ਾਨੀ 'ਚ ਰਹੋਗੇ ਨਹੀਂ ਕਿਹੋ ਜਿਹਾ ਭਲਾ ਬੁੱਧੀ ਦੇ ਵਿੱਚ ਭਰਪੂਰ ਹੋਣ ਦਾ ਮਤਲਬ ਕੀ ਹੈ ਅਬਰਾਹਮ ਹੋਣੀ ਬੁੱਧੀ ਦੇ ਵਿੱਚ ਭਰਪੂਰ ਸੀਗੇ ਉਹਨੂੰ ਉਹ ਗੱਲ ਉਹਦੇ ਲਈ ਉਨੀ ਅਹਿਮੀਅਤ ਨਹੀਂ ਰੱਖਦੀ ਜਿਹੜੀ ਪਰਮੇਸ਼ੁਰ ਨੇ ਕਹੀ ਆ ਵੀ ਇਹਨੂੰ ਲੈ ਤੇ ਕੁਰਬਾਨ ਕਰ ਉਹਦੇ ਪੈਦਾ ਹੋਣ ਤੋਂ ਪਹਿਲਾਂ ਜਿਹੜੀ ਗੱਲ ਕਹੀ ਆ ਅਬਰਾਹਮ ਦਾ ਧਿਆਨ ਤੇ ਉਸ ਗੱਲ ਦੇ ਉੱਤੇ ਆ ਤੇ ਹੁਣ ਬੁੱਧੀ ਦੇ ਵਿੱਚ ਭਰਪੂਰ ਹੋਣ ਦੇ ਕਾਰਨ ਉਹ ਇਹ ਸਮਝ ਗਿਆ ਕੁਛ ਪਰਮੇਸ਼ੁਰ ਕਰਨਾ ਚਾਹੁੰਦਾ ਹੈ ਕੀ ਕਰਨਾ ਚਾਹੁੰਦਾ ਭਲਾ ਕੁਛ ਪਰਮੇਸ਼ੁਰ ਕਰਨਾ ਚਾਹੁੰਦਾ ਕੁਛ ਦੁਨੀਆਂ ਨੂੰ ਸੰਦੇਸ਼ ਦੇਣਾ ਚਾਹੁੰਦਾ ਆ ਇਸ ਕੁਰਬਾਨੀ ਦੇ ਦੁਆਰਾ ਪੂਰੇ ਆਪਣੇ ਆਉਣ ਵਾਲੇ ਲੋਕਾਂ ਤੱਕ ਕੁਛ ਗਵਾਹੀ ਬਣਾਉਣੀ ਚਾਹੁੰਦਾ ਆ ਕਿਉਂ ਕੀ ਸੀ ਉਹਦੇ ਦਿਮਾਗ ਭਲਾ ਘੁੰਮਦਾ ਇਸਹਾਕ ਦੇ ਪੈਦਾ ਹੋਣ ਤੋਂ ਪਹਿਲਾਂ ਆਸ਼ਿਸ਼ ਕੀ ਦਿੱਤੀ ਸੀਗੀ ਇਸਹਾਕ ਤੋਂ ਤੇਰੀ ਸੰਤਾਨ ਕਹਿਲਾਈ ਜਾਵੇਗੀ ਕਿਤੋਂ ਇਸਹਾਕ ਤੋਂ ਤੇਰੀ ਸੰਤਾਨ ਕਹਿਲਾਈ ਜਾਵੇਗੀ ਤੇ ਕੀ ਆਸ਼ਿਸ਼ ਦਿੱਤੀ ਸੀਗੀ ਕਹਿੰਦਾ ਆਕਾਸ਼ ਦੇ ਤਾਰਿਆਂ ਨੂੰ ਗਿਣ ਸਕਦਾ ਤੇ ਗਿਣ ਇੰਨੇ ਹੋਣਗੇ ਤੇ ਹੁਣ ਅਬਰਾਹਮ ਦਾ ਭਲਾ ਇਮਾਨ ਕੀ ਹੈ ਅਬਰਾਹਮ ਦਾ ਇਮਾਨ ਬੁੱਧੀ ਦੇ ਵਿੱਚ ਭਰਪੂਰ ਹੋਣ ਦੇ ਕਾਰਨ ਇੰਨਾ ਆ ਕਿ ਅਬਰਾਹਮ ਨੂੰ ਇਹ ਪਤਾ ਅਬਰਾਹਮ ਨੂੰ ਇਸ ਗੱਲ ਦਾ ਪਤਾ ਆ ਕੀ ਪਤਾ ਭਲਾ ਉਹਨੂੰ ਪਰਮੇਸ਼ੁਰ ਜਿਹਨੇ ਇਹ ਦਿੱਤਾ ਤੇ ਜਿਹਦੇ ਨਾਲ ਉਹਨੇ ਵਾਅਦਾ ਕੀਤਾ ਵੀ ਇਸਹਾਕ ਤੋਂ ਤੇਰਾ ਕੁੱਲ ਚੱਲੂਗਾ
परमेश्वर आ जाओ कौन है आ जाओ बाबा मुबारक है तुम्हें आ जाओ आगे सॉरी माफी चाहते सो अब्राहम नु की है भला अब्राहम नु पता है ये जेड़ा बेटा है ना परमेश्वर दे सारे कॉल करार सारे प्रोमिस के दे नाल है भला एदे नाल है ते परमेश्वर कह के मुकरदा नहीं है ते अगे जाके जद विश्वास दे उते वचन लिखया गया खुदा दे दास संत पलोस दे द्वारा ते की लिखदा अब्राहम उन दा ईमान इन्ना सी के परमेश्वर ओनू मुरद्यां दे विचों भी जवालन दी कुदरत ते मानो लिखया उन्ने एदां ही उन्नू पाया भी एदां ही उन्नू पाया भी सो बुद्धि दा ज्ञान ते बुद्धि दी भरपूरी दे विच इन्ना भरपूर असी हर वेले रहना है कि परमेश्वर दे उत्ते 0% भी असी शक नहीं कर सकते किन्नी भला 0% भी शक नहीं कर सकते ते उहदे नाल नाल असी इह समझना आ कि मसीहत दे विच जदों गलत तरीम दित्ती जांदी ना उदों फिर इही जा कोई विपत्ति तेरे लागे नहीं आऊगी कोई मुसीबत तेरे लागे ओदी नंगूगी नहीं तेनू मैं विचों कढ लूंगा तेनू मैं ये कर दूंगा तेनू मैं वो कर दूंगा इदां दीआं जदों असीं फिर गलत शिक्षावां दिंदे ना जदों उहदा पूरी रूपरेखा समझाउंदे नहीं आ उदों फिर ईमानदार लोग ठोकर खांदे आ दसो जी मसीहां उत्ते विपत्ति नहीं आई संसार दे विच कुछ कौम ऐसियां जिन्हां दी उन्नी गिनती नहीं जिन्ने मसीही लोग शहीद होए दुनिया दे विच कोई कौम ऐसी नहीं कि हालांकि कुछ कौम है उन्हां दी अजे उन्नी गिनती भी जिन्ने जो तो कौम बनिया ना उन्हां कौमां दी अज भी देर ते जिहड़े चले गए उन्हां नूं पा के भी उन्नी गिनती नहीं जिन्ने मसीह दे नाम दे उत्ते लोग शहीद हो चुके इन्नी शहादत आ ते फिर वो जिहड़े शहीद होए उन्हां ते विपत्ति नहीं आई उन्हां ते मुसीबत नहीं आई उन्हां ते दुख नहीं आया दुख भी किन्ना भला उन्हां नूं मरना ही पिया और किदा किदा मरना पिया परिवारां समेत मरना पिया वह बच सकता सी ना आस्ट्रेलियन मिशनरी बच सकता सी ना जिहनूं RSS दे दारा सिंह ने बच्चों समेत अग दे नाल साड़िया कार दे विच साडे इंडिया दा वाकिया ना हाँ जी साढ़े इंडिया दे विच दो बच्चों समेत एक बाप नूं जला दिता जांदा बंद कार दे विच ठीक है जी ते उहनां दे उत्ते ते नहीं कोई दुख आया जदों अग लगी तो उहनां साड़ सूड़ ते नहीं होया होणा कुछ हाँ जी जलन जुलन कोई दुख तकलीफ कोई तड़फे तुड़फे ते नहीं होणे हाँ जी ते फिर की समझे भी उहनां दे नाल परमेश्वर है नहीं सी बुद्धि दे विच भरपूर होना दा मतलब की है परमेश्वर बचाउण दी कुदरत रखदा है इहदे उत्ते कोई चैलेंज नहीं पर परमेश्वर सानू मरन भी दिंदा है इस चीज़ नू सिखाउणा है जे असी ए नहीं सिखावांगे ते जदों कल नू मुसीबत आई लोक इनकार करनगे की करनगे भला इनकार करनगे सिखाउणा है जिहड़ा अंत तक सहेगा सो ही बचाया जावेगा ये सिखाउणा है लोकां नू दसांगे ते फिर लोक मजबूत रहणगे इहनां ने सिख्या सी मसीह दे विच जन्मना मसीह दे विच वधना ते मसीह दे विच मरना इन्नू मसीही जीवन कहा जांदा है ते पता ना जदों लिखिया ना दस देना भी जदों उहनां दीआं बॉडियां उहदे विचों कार दे विचों कढ़ियां गईआं ते किस हालत विच सीगीआं कंकाल जदों कढे गए दोनों बच्चियां नूं इदां उस बाप ने अपनियां बाहवां विच जकड़ाया सीगा ते इदां कंकाल जिहड़ा सीगा उहदे विचों कार दे विचों कढ़िया गया हांजी सो इह ते चले गए ਅਸੀਂ ਕੀ ਦੱਸਦੇ ਲੋਕਾਂ ਨੂੰ ਕੋਈ ਬਿਪਤਾ ਤੇਰੇ ਆਂਗਣ ਦੇ ਲਾਗੇ ਉਹਦੀ ਨਹੀਂ ਆਊਗੀ ਘਰ ਦੇ ਪਰਲੇ ਪਾਸੇ ਨੰਗੂ ਦੀ ਗੁਆਂਢੀ ਨੂੰ ਵੀ ਛੱਡ ਜਾਊਗੀ ਇਹ ਹੈਗਾ ਅਧੂਰਾ ਗਿਆਨ ਜਦੋਂ ਅਸੀਂ ਪਰਮੇਸ਼ੁਰ ਦੀ ਪੂਰੀ ਪਹਿਚਾਣ ਨਹੀਂ ਨਾ ਕਹਿੰਦਾ ਲਿਖੀ ਦੇਖਿਆ ਪਰਮੇਸ਼ੁਰ ਦੀ ਪਹਿਚਾਣ ਦੇ ਵਿੱਚ ਕੀ ਕਰੋ ਭਲਾ ਵੱਧਦੇ ਜਾਓ ਉਹਦੀ ਇੱਛਾ ਦੀ ਪਹਿਚਾਣ ਦੇ ਵਿੱਚ ਉਹਦੀ ਇੱਛਾ ਨੂੰ ਸਮਝਣਾ ਅਸੀਂ ਉਹਦੀ ਇੱਛਾ ਹੋਊਗੀ ਤੇ ਸਾਨੂੰ ਬਚਾ ਲਊਗਾ ਉਹਦੀ ਇੱਛਾ ਹੈ ਕਿ ਸਾਡਾ ਇੱਥੇ ਮਰਨਾ ਜ਼ਰੂਰੀ ਹੈ ਅਤੇ ਫਿਰ ਮਰਨਾ ਪਊਗਾ ਉਹਦੀ ਇੱਛਾ ਸਾਨੂੰ ਔਲਾਦ ਦੇ ਸਕਦਾ ਆ ਉਹਦੀ ਇੱਛਾ ਔਲਾਦ ਨੂੰ ਲੈ ਕੇ ਜਾਣਾ ਅਤੇ ਕੋਈ ਗਿਲਾ ਨਹੀਂ ਉੱਥੇ ਇਹ ਨਹੀਂ ਦਿੱਤਾ ਕੱਲ੍ਹ ਨਹੀਂ ਸੀ ਜੇ ਲਿਆਉਣਾ ਹੀ ਸੀ ਤਾਂ
हाँ जी कई ऐसा ही कहते ना बुला प्रभु तू तो बड़ा अन्याय कर दिता तू तो बड़ा धोखा कर दिता एदा चंगा तो सानू दिंदा ही ना उन्हें दिता ही सर के सिखा भी उन्हें लैके जाना है क्यों क्योंकि तुहाडा ते है ही नहीं सी की लिखा भला जो कुछ भी पैदा किया गया मसीह यसू के द्वारा मसीह यसू दे लई की है भला जो कुछ भी आया कहदे लई ओ मसीह यसू दे लई हुण तुहाडे को जो कुछ होया कहदा भला कहदा बोलो जी तुहाडे को जो कुछ होया कहदा आ यसू मसीह दा ते जे असीं इस कॉल नूं पूरा करना होवे ना ते अगले हफ्ते चर्च खरीद सकदे आ हाँ जी जवानी जवानी है ना बलदेव ने मान जाना जीता नहीं कहना मतलब मसा घर का प्लान किया फिर ठीक है नहीं मैं मजाक मैं भी एक मिसाल दे रहा मुराद की है बी असि इन्होंने बचना कह दें लेकिन जे करन दा वेला आवे तो फिर क्यों ना भला फिर असि की करते हैं फिर असि पिछे हट जाने क्यों भला जां ते सानू परमेश्वर की पूरी पहचान नहीं हुई जां सानू उहदे ते पूरा ईमान नहीं आया जां असीं उहदे फॉर्मैलिटी करदे पए ते जां फिर इह मान ही लईए परमेश्वर नाल दी चीज़ है नहीं चुप करके कम्युनिस्ट वांगू जीए उह घट्टो घट्ट उहनां दा इक स्टैंड ते हैगा ना उहनां दा की है भला नास्तिक आस्तिक दे नालों बहुत बेहतर है नास्तिक इह कहण दी जुरत रखदा आ वी रब है नहीं गा गल खतम असी असी मानते भी रब हैगा आ फिर डरते हुए दूजी थान के उ सजदा भी कर दें यह भी उ होना सानू यह भी नहीं अब तक पता लग सका रब हैगा कि दशा कि है सानू यह भी नहीं पता लग्या भी रब हैगा कि जिन्हू पुछ लो कहते उत्ते तू जाके देखिया तेनू कि पता उत्ते समझ रहे मेरी गल सारे पता रब की है भला एक ही है तो फिर तुसी रब दे नां ते लड़दे गल नहीं है जे रब एक है फिर मंदिर मस्जिद गुरुद्वारे चर्च का झगड़ा क्यों हाँ जी जे रब एक है फिर तो झगड़ा ही कोई नहीं ये मतलब रब एक नहीं गा फिर ता झगड़ा है तो फिर कहना बंद करो भी रब एक नहीं गा फिर तो कहना बंद करना यार नहीं रब बहुत है ताडा रब वखरा है साडा रब ताड़ा रब काला आ साडा रब गोरा आ ताड़ा रब विदेशी है साडा रब देसी है फिर तो यह कहना चाहिए साढ़े इंडिया चाहिए कहते उन्हें पूछे यार तुम 33 करोड़ देवी देवत्या की पूजा करते मानते हो तो वो एक भी रला लो कहते नहीं ये विदेशी है की कहते भला रब भी देसी तो विदेशी की कहते विदेशी है सर कि इनू नहीं मिलाया जा सकता यार वो तो ब्रह्मांड का मालिक है देश तो असी बनाए ना सीमा तो असी खिंची हाँ ना इंडिया पाकिस्तान बनने तो पहला तो इंडिया ही ना तो वो लकीर खिंचिया गई तो वह दो बन गए असी बनाए ना हूँ पाकिस्तान तो कोई फकीर आए थे कहने ये तो विदेशी है ये कौन है ये कितने भला ये विदेशी आ ये देशी आ भी दसो भी रब तो एक ही है ना तो रब का बनाया हुआ यूनीवर्सल तो ब्रह्मांड सारा वह आया तो जो बुद्धि का ज्ञान हो बुद्धि के भरपूर हो सानू यह फिर पता हो पूरा यूनीवर्सल से वह तो यूनीवर्सल का मालिक है वह यूनीवर्सल का मालिक आ फिर देशी तो विदेशी वाला तो कोई कम फिर जिते 33 करोड़ उ कहना शुरू कर दो 33 करोड़ 1 फिर महात्मा बुद्ध ने बच्चे लै आओ 33 करोड़ 2 फिर महावीर जैन में भी लै आओ 33 करोड़ 3 हाँ जी फिर तो इतना किन्ने हो सकते ना पर असी उन्होंने मिला उन्होंने नहीं मिला पर बंदा अगर कोई ऐसा आ गया जिदे द्वारा कोई 4-5 काम हो गए तो उन्होंने असी उन्हों तो भी उपर की जगह दे देनी है। मेरी एक बार मेरा बड़ा अच्छा ब्राह्मण दोस्त है वह मेरी बहस हुई मैं क्या यार तुम कहते हो कई तो कहते रामचंद्र कई कहते श्री राम तो इतों तक तो ठीक है इज्जत देने लिए श्री राम कहना चाहिए मैं कहो आ जो दाढ़ी वाला है इनू तुम श्री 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 रवि कृष्ण कहने ये तो 4 श्री उपर हो गया फिर रामचंद्र हाँ जी ये इन्ना श्री गल ही दसे वो रामचंद्र बारे तो जोड़ा रामचंद्र बारे दसे वो दसदा श्री राम तो जोड़ा दसन वाला वह कौन श्री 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 मैं क्या यार श्रीया थोड़िया घटाओ ये चंगी ने क्योंकि जो तीन ए श्रीया लाती फिर वह श्री जोड़ा ना
ਉਹ ਤੇ ਥੱਲੇ ਆ ਗਿਆ ਨਾ ਉਹਦਾ ਕੋਟਾ ਫਿਰ ਕੀ ਕੀਤਾ ਤੁਸੀਂ ਅਗਿਆਨਤਾ ਪਾਪ ਦੀ ਗੁਲਾਮੀ ਪਾਪ ਦਾ ਗੁਲਾਮ ਤੇ ਬੁੱਧੀ ਦੀ ਕਮੀ ਹੋਣ ਕਰਕੇ ਇਹਨੂੰ ਪਤਾ ਹੀ ਨਹੀਂ ਆ ਮਨੁੱਖ ਨੂੰ ਮੈਂ ਕਿੱਥੇ ਰੱਖਾਂ ਆ ਤੇ ਇਨਸਾਨ ਦੇ ਹੁੰਦਿਆਂ ਆ ਇਨਸਾਨੀ ਬੋਧ ਮਨੁੱਖ ਨੂੰ ਕਿੱਥੇ ਰੱਖਾਂ ਤੇ ਰੱਬ ਨੂੰ ਕਿੱਥੇ ਰੱਖਾਂ ਰੱਬ ਦੇ ਨਾਲ ਸ਼੍ਰੀ ਤੇ ਰੱਬ ਦਾ ਦੱਸਣ ਵਾਲੇ ਦੇ ਨਾਲ ਉਹ ਇੱਕੋ ਵਿਚਾਰਾ ਪਾਇਆ ਹੋਇਆ ਤਾਂ ਕਿਹੜੇ ਜਿੰਦਾ ਹੋਣਾ ਹੈ ਉਹ ਜਿੰਦਾ ਹੀ ਨਹੀਂ ਹੋਣ ਡਿਆ ਉਹ ਮੈਂ ਕਿਹਾ ਹੁਣ ਉਹਦਾ ਕਰ ਗੁਰ ਦੇ ਵਿਚਾਰੇ ਦਾ ਕਹਿੰਦੇ ਇਹ ਨਹੀਂ ਜਿੰਦਾ ਹੋਣਾ ਉਹ ਵੱਖਰਾ ਹੀ ਸੀ ਜਿਹੜਾ ਜਿੰਦਾ ਹੋਣ ਦੇ ਲਈ ਆਇਆ ਸੀ ਉਹਦੇ ਲਈ ਭਵਿੱਖਬਾਣੀਆਂ ਸ਼ੁਰੂ ਤੋਂ ਕੀਤੀਆਂ ਗਈਆਂ ਸੀ ਵੀ ਉਹ ਤੀਸਰੇ ਦਿਨ ਮੁਰਦਿਆਂ ਵਿੱਚ ਕੀ ਹੋਊਗਾ ਭਲਾ ਜੀ ਉੱਠੂਗਾ ਉਹਨੇ ਹੋਣਾ ਸੀ ਇਹ ਬਾਕੀ ਕਿਸੇ ਦਾ ਕੋਈ ਕੰਮ ਨਹੀਂ ਬਾਕੀਆਂ ਦੇ ਲਈ ਉਹਨੇ ਨਿਯਮ ਠਹਿਰਾ ਕੇ ਲਿਖਿਆ ਇੱਕ ਵਾਰੀ ਜਨਮ ਇੱਕ ਵਾਰੀ ਮੌਤ ਉਸ ਤੋਂ ਬਾਅਦ ਨਿਆਇ ਆ ਇਹਦੇ 'ਚ ਤੀਜਾ ਕੋਈ ਕੰਮ ਹੈ ਹੀ ਨਹੀਂ ਹੈ ਬੁੱਧੀ ਦੇ ਵਿੱਚ ਭਰਪੂਰ ਹੋਣ ਦਾ ਮਤਲਬ ਕੀ ਹੈ ਪਰਮੇਸ਼ੁਰ ਦੇ ਗਿਆਨ ਦੀ ਗਹਿਰਾਈ ਨੂੰ ਬਰੀਕੀ ਦੇ ਨਾਲ ਅਸੀਂ ਕੀ ਕਰਨਾ ਭਲਾ ਸਮਝਣਾ ਹੈ ਅਤੇ ਉਹ ਜਿਹੜੇ ਸਮਝੇ ਸੀ ਨਾ ਉਹਨਾਂ ਨੂੰ ਪਤਾ ਸੀ ਪਰਮੇਸ਼ੁਰ ਦੀ ਯੋਜਨਾ ਬਾਰੇ ਕੀ ਸਾਨੂੰ ਪਤਾ ਹਾਂਜੀ ਨਹੀਂ ਪਤਾ ਲੱਗਾ ਨਾ ਸਭੋ ਕੁਛ ਉਹਦੇ ਲਈ ਅਤੇ ਉਹਦੇ ਦੁਆਰਾ ਅਤੇ ਮੈਂ ਕੱਲ੍ਹ ਸੋਚਦਾ ਮੈਂ ਕਿਹਾ ਵੀ ਮਨੀ ਆਪਣੇ ਸਨੀ ਕੋਲ ਤਾਂ ਇਹਨਾਂ ਕੋਲ ਪੈਸੇ ਹੈਗੇ ਆ ਇਹਨਾਂ ਬਈ ਸਭ ਕੁਛ ਉਸੇ ਦੇ ਲਈ ਆ ਇਹਨਾਂ ਕੋਲ ਤੁਸੀਂ ਦੋਨੇ ਨੇ ਦਿਓ ਤਾਂ ਆਪਾਂ ਬਿਆਨਾਂ ਤੇ ਕਰੀਏ ਜਦੋਂ ਤੁਸੀਂ ਦੋਨਾਂ ਦੇ ਕੇ ਬਿਆਨਾਂ ਕਰ ਲਿਆ ਨਾ ਬਾਕੀਆਂ ਨੇ ਆਪ ਹੀ ਦੇ ਦੇਣੇ ਸ਼ਰਮੋ ਸ਼ਰਮੀ ਕਿਉਂਕਿ ਸਾਡੇ ਸੰਸਾਰ ਵਿੱਚ ਇੱਕ ਨਿਯਮ ਚੱਲਦਾ ਨਾ ਸ਼ਰਮੋ ਸ਼ਰਮੀ ਬੜਾ ਕੁਛ ਹੁੰਦਾ ਓਦਾਂ ਅਸੀਂ ਓਦਾਂ ਬਿਸ਼ਰਮੇ ਹੁੰਦੇ ਹਾਂ ਪਰ ਇੱਦਾਂ ਅਸੀਂ ਸ਼ਰਮੋ ਸ਼ਰਮੀ ਬੜਾ ਕੁਛ ਕਰ ਦਿੰਦੇ ਮੈਨੂੰ ਇੰਗਲੈਂਡ ਜਾਣ ਦਾ ਮੌਕਾ ਮਿਲਿਆ ਅਤੇ ਉੱਥੇ ਉਹਨਾਂ ਨੇ ਚਰਚ ਨੂੰ ਵੱਡਾ ਕਰਨਾ ਸੀ ਅਤੇ ਉਹ ਫੰਡ ਫੁੰਡ ਸੀਗਾ ਵੀਹ ਕੁ ਹਜ਼ਾਰ ਪਾਉਂਡ ਘੱਟਦਾ ਸੀ ਉਹਨਾਂ ਦੇ ਕੋਲ ਅਤੇ ਉਹ ਪਾਦਰੀ ਕਿਤੇ ਹਰ ਵਾਰੀ ਕਹਿੰਦਾ ਸੀ ਲਿਆਓ ਅਤੇ ਕੋਈ ਜਿੰਦਾ ਦਿੰਦਾ ਨਹੀਂ ਸੀ ਅਤੇ ਉਹ ਉੱਥੇ ਇੱਕ ਪ੍ਰਥਾ ਬਣੀ ਹੋਈ ਸੀ ਵੀ ਲੋਕ ਜਿਹੜੇ ਨਾ ਮੇਰੇ ਨਾਲ ਬੜੀ ਉਹਨਾਂ ਨੇ ਕੀਤੀ ਸੀ ਉਹ ਕੀ ਕਹਿੰਦੇ ਹੁੰਦੇ ਪੱਖਪਾਤ ਜਾਂ ਕਿਹਾ ਜੀ ਕਿੱਦਾਂ ਵੀ ਮੈਨੂੰ ਬੜਾ ਇਗਨੋਰ ਕੀਤਾ ਗਿਆ ਸੀਗਾ ਵੀ ਇੰਡੀਆ ਤੋਂ ਮੋਸਟਲੀ ਲੋਕ ਮਾਇਆ ਸ਼ਾਇਆ ਇਕੱਠੀ ਇਕੱਠੀ ਕਰਨ ਆਉਂਦੇ ਜਿੰਨੇ ਵੀ ਕੋਈ ਨਾ ਕੋਈ ਡਿਮਾਂਡ ਹੀ ਲੈ ਕੇ ਆਉਂਦੇ ਹੁੰਦੇ ਆ ਅਤੇ ਉਹ ਮੈਨੂੰ ਵੀ ਉਹਨਾਂ ਨੇ ਬੜਾ ਇਗਨੋਰ ਕੀਤਾ ਟਾਈਮ ਵੀ ਉਹਨਾਂ ਪਹਿਲੀ ਵਾਰੀ ਮੈਨੂੰ ਬੜਾ ਘੱਟ ਦਿੱਤਾ ਕਹਿੰਦੇ ਇੱਥੇ ਕਹੀਂ ਇੰਨਾ ਕੁ ਹੀ ਟਾਈਮ ਦਿੰਦੇ ਨੇ ਜੇ ਉਹ ਫਲਾਂ ਢਵਾਨਾ ਅਤੇ ਕਰਕਰਾ ਕੇ ਦੂਜੀ ਵਾਰੀ ਜਦੋਂ ਫਿਰ ਮੈਨੂੰ ਜਾਣਦੇ ਜਦੋਂ ਮੇਰੇ ਬਾਰੇ ਸਮਝ ਗਏ ਵੀ ਇਹ ਲੈਣ ਵਾਲਾ ਨੀਗਾ ਇਹ ਤਾਂ ਦੇਣ ਵਾਲਿਆਂ 'ਚੋਂ ਆ ਅਤੇ ਫਿਰ ਦੂਜੀ ਵਾਰੀ ਜਦੋਂ ਮੈਂ ਉਸੇ ਚਰਚ 'ਚ ਗਿਆ ਅਤੇ ਉੱਥੇ ਉਹਨੇ ਫਿਰ ਅਨਾਊਂਸ ਕੀਤੀ ਅਤੇ ਉਹਦੇ ਪਾਸਟਰ ਹੈਰੀ ਉਹਨਾਂ ਦਾ ਇੱਕ ਪੱਥਰ ਚਲਾ ਉੱਠੇਗੀ ਬੜੀ ਮਸ਼ਹੂਰ ਹੋਈ ਸੀਗੀ ਕੈਸਟ ਅਤੇ ਉਹ ਮੈਨੂੰ 750 ਪਾਉਂਡ ਉੱਥੇ ਉਹ ਹੋਇਆ ਸੀਗਾ ਉਹਨਾਂ ਦਾ ਕੈਸਟਾਂ ਦਾ ਜਿਹੜਾ ਲੋਕਾਂ ਨੇ ਲਈਆਂ ਸੀਗੀਆਂ ਅਤੇ ਉੱਧਰ ਉਹਨਾਂ ਨੇ ਫਿਰ ਪਾਦਰੀ ਨੇ ਅਨਾਊਂਸਮੈਂਟ ਕੀਤੀ ਅਤੇ ਮੈਂ ਕਿਹਾ ਜੀ 500 ਪਾਉਂਡ ਸਾਡੇ ਵੱਲੋਂ ਉਹ ਤਾਂ ਵਿਚਾਰਿਆਂ ਦੀਆਂ ਮੂੰਹ ਅੱਡੇ ਰਹਿ ਗਏ ਅੱਖਾਂ ਅੱਡੀਆਂ ਰਹਿ ਗਈਆਂ ਕਹਿੰਦੇ ਉਹ ਇੰਡੀਆ ਤੋਂ ਆ ਗਏ ਇੰਡੀਆ ਵਾਲੇ ਤਾਂ ਲੋਕ ਡਿਮਾਂਡਾਂ ਲਿਆਉਂਦੇ ਹੁੰਦੇ ਅਤੇ ਇਹ ਕਿਹੜਾ ਸ਼ਖਸ ਆ ਜਿਹੜਾ ਇਹ ਵੀਡੀਓ ਤਾਂ ਹੀ ਰਿਕਾਰਡ ਕਰੀਦੇ ਆ ਵੀ ਅਸੀਂ ਝੂਠ ਨਹੀਂ ਬੋਲਦੇ ਇਹ ਵੀਡੀਓ ਵੀ ਸੁਣਦੇ ਪਏ ਇਹ ਵੀਡੀਓ ਕੀ ਕਰਦੇ ਪਏ ਭਲਾ ਉਹ ਵੀ ਸੁਣਦੇ ਪਏ ਇਸ ਕਰਕੇ ਇੱਥੇ ਝੂਠ ਨਹੀਂ ਬੰਦਾ ਬੋਲ ਸਕਦਾ ਜੋ ਮੈਂ ਤੁਹਾਨੂੰ ਕਹਿ ਰਿਹਾ ਸੱਚ ਆ ਜਾ ਕੇ ਕਨਫਰਮ ਕਰ ਸਕਦੇ ਹੋ ਉਹ ਚਰਚ ਪਾਸਟਰ ਐਲਬਰਟ ਉਹਨਾਂ ਦਾ ਨਾਮ ਹੈ ਬਰਮਿੰਘਮ ਦੇ ਸਭ ਤੋਂ ਵੱਡਾ ਚਰਚ ਵੈਸੇ ਇੰਗਲੈਂਡ 'ਚ ਕਹਿ ਦਈਏ ਕਿ ਇੰਡੀਅਨ ਸਭ ਤੋਂ ਵੱਡਾ ਚਰਚ ਹੋਇਆ ਅਤੇ ਉੱਥੇ ਉਹ 500 ਪਾਉਂਡ ਜਿਹੜਾ ਫਿਰ ਮੈਂ ਦਿੱਤਾ ਮੈਂ ਕਿਹਾ ਜੀ ਆਹ ਸਾਡੇ ਵੱਲੋਂ ਅਤੇ ਉਹ ਬੜੇ ਹੈਰਾਨ ਅਤੇ ਮੰਨੋ ਕਿ ਪਾਸਟਰ ਦੀਆਂ ਅੱਖਾਂ ਵਿੱਚੋਂ ਨਾ ਮਤਲਬ ਆਪਾਂ ਕਹਿ ਦੇ ਵੀ ਜਿੱਦਾਂ ਉਹਨਾਂ ਨੇ ਮੈਨੂੰ ਇਗਨੋਰ ਕੀਤਾ ਸੀ ਅਤੇ ਬੰਦੇ ਨੂੰ ਬਾਅਦ 'ਚ ਆ ਜਾਂਦਾ ਨੇ ਇੱਕ ਅਹਿਸਾਸ ਹੋ ਜਾਂਦਾ ਅਤੇ ਉਹਦੇ ਅੱਖਾਂ ਵਿੱਚੋਂ ਅੱਥਰੂ ਆ ਗਏ ਸੀ ਵੀ ਅਸੀਂ ਬੰਦੇ ਨੂੰ ਗਲਤ ਜੱਜ ਕਰ ਲਿਆ ਅਤੇ ਉਹ ਜਿੱਦਾਂ ਮੈਂ 500 ਪਾਉਂਡ ਦਿੱਤਾ ਨਾ ਉਸੇ ਟਾਈਮ ਹੀ 20,000 ਪਾਉਂਡ ਉਹਨਾਂ ਦੀ ਗੈਰਤ ਜਾ ਪਈ ਇੰਡੀਆ ਤੋਂ ਆ ਕੇ ਬੰਦਾ 500 ਪਾਉਂਡ ਇੱਥੇ ਦੇ ਰਿਹਾ ਲੱਖ ਲਾਂ ਤਾਂ ਸਾਡੇ ਇੰਗਲੈਂਡ ਦੇ ਹੋਣ ਦੇ ਵਿੱਚ ਅਤੇ ਉਹਨਾਂ ਨੇ ਫਟਾਫਟ ਉਸੇ ਟਾਈਮ ਹੀ 20,000 ਪਾਉਂਡ ਉਸੇ ਟਾਈਮ ਹੀ ਇਕੱਠਾ ਹੋ ਗਿਆ ਮਿੰਟੋ ਮਿੰਟ ਹੀ $250 ਮੈਨੂੰ ਬਾਅਦ ਬਚ ਗਿਆ ਮੈਂ ਕਿਹਾ ਇਹਦਾ ਹੁਣ ਮੈਂ ਕੀ ਕਰਾਂ ਇੱਕ ਨੋਬਲ ਸੀਗੇ ਪਾਕਿਸਤਾਨ ਦੇ ਪਾਸਟਰ ਉਹ ਟੈਲੀਵਿਜ਼ਨ ਮਿਨਿਸਟਰੀ ਕਰਦੇ ਉਹਨਾਂ ਨੇ ਮੈਨੂੰ ਬੁਲਾਇਆ ਉੱਥੇ ਅਨਾਊਂਸਮੈਂਟ ਕਰਦੇ ਸੀਗੇ ਜੀ ਉਹ ਤੁਸੀਂ ਤੁਹਾਡਾ ਯੋਗਦਾਨ ਘੱਟ ਆ ਰਿਹਾ ਅਤੇ ਇਹਦਾ ਚੈਨਲ ਬੰਦ ਹੋ ਜਾਣਾ ਮੈਂ ਕਿਹਾ ਲਓ ਜੀ 250 ਪਾਉਂਡ ਸਾਡੇ ਵੱਲੋਂ ਤੁਸੀਂ ਬੁਲਾਓ ਹਾਂਜੀ ਇਮਾਨ ਦੀ ਸੇਵਾ ਇਮਾਨ ਦੀ ਸੇਵਾ ਬਹੁਤ ਵਾਰੀ ਐਸਾ ਹੋਇਆ ਜਦੋਂ ਮੈਂ ਵਿਦੇਸ਼ਾਂ 'ਚ ਗਿਆ ਨਾ ਅਤੇ ਬਾਅਦ 'ਚ ਘਰ ਤੱਕ ਜਾਣ ਦਾ ਮੇਰੇ ਕੋਲ ਕਿਰਾਇਆ ਹੀ ਸੀਗਾ ਕੀ ਸੀ ਭਲਾ ਕਿਰਾਇਆ ਹੀ ਸੀਗਾ ਘਰ ਤੱਕ ਜਾਣ ਦਾ ਬਾਕੀ ਕੁਛ ਵੀ ਹੈ ਨਹੀਂ ਸੀ ਅਤੇ ਲੋਕ ਤਾਂ ਜੇਬਾਂ ਭਰ ਕੇ ਆਉਂਦੇ ਅਤੇ ਭਰਨ ਵਾਸਤੇ ਹੀ ਵਿਦੇਸ਼ਾਂ 'ਚ ਆਉਂਦੇ ਆ ਜਦੋਂ ਤੁਹਾਡੇ ਕੋਲ ਬੁੱਧੀ ਦਾ ਗਿਆਨ ਹੈ ਅਤੇ ਤੁਹਾਨੂੰ ਇਸ ਚੀਜ਼ ਦਾ ਅਹਿਸਾਸ ਹੋਵੇਗਾ ਮੇਰਾ ਪਰਮੇਸ਼ੁਰ ਜਿਹੜਾ ਮੈਨੂੰ ਕਿਸੇ ਮਕਸਦ ਦੇ ਲਈ ਕਿਸੇ ਕੰਮ ਦੇ ਲਈ ਲੈ ਕੇ ਆਵੇ ਆਇਆ ਆ ਉਹ ਮੇਰੀ ਅਗਵਾਈ ਕਰੇਗਾ ਕੀ ਕਰੇਗਾ ਭਲਾ ਔਰ ਐਸਾ ਨਹੀਂ ਹੈ ਕਿ ਜਦੋਂ ਐਸੀ ਹਾਲਤ ਹੋਈ ਵੀ ਲੋਕਾਂ ਨੂੰ ਕਿਤੇ ਤਰੀਕੇ ਤਰੂਕੇ ਨੇ ਸੁਣਾ ਦਈਏ ਵੀ ਉਹ ਸ਼ਰਮੋ ਸ਼ਰਮੀ ਦੇ ਦੇਣ ਇੱਦਾਂ ਦੀ ਵੀ ਕੋਈ ਗੱਲ ਨਹੀਂ ਅਗਲਿਆਂ ਤੁਰਨ ਲੱਗਿਆ ਪੁੱਛਿਆ ਵੀ ਹਾਂਜੀ ਪਾਸਟਰ ਸਾਹਿਬ ਕੋਈ ਜ਼ਰੂਰਤ ਉਹਨਾਂ ਕਿਹਾ ਬਸ ਖੁਦਾ ਤੁਹਾਡੇ ਉੱਤੇ
ਰਹਿਮ ਬਣਾਈ ਰੱਖੇ ਤਾਂ ਕਿ ਕਿਤੇ ਇਹ ਨਾ ਕਹਿਣ ਵੀ ਆਪਣੇ ਮੂੰਹ ਮੰਗਦੇ ਸੀਗੇ। ਕਿਉਂ? ਜਿਸ ਪਰਮੇਸ਼ੁਰ ਦੀ ਤੁਸੀਂ ਗਵਾਹੀ ਲੋਕਾਂ 'ਚ ਜਾ ਕੇ ਦਿੰਦੇ ਹੋ, ਸਰਵ ਸ਼ਕਤੀਮਾਨ ਪਰਮੇਸ਼ੁਰ ਪੂਰੀ ਕਾਇਨਾਤ ਦਾ ਮਾਲਿਕ, ਜਿਸ ਪਰਮੇਸ਼ੁਰ ਦੇ ਬਾਰੇ ਤੁਸੀਂ ਇੰਨਾ ਦੱਸਦੇ ਹੋ ਅਤੇ ਉਸ ਪਰਮੇਸ਼ੁਰ ਦੀ ਹਜ਼ੂਰੀ 'ਚ ਰਹਿ ਕੇ ਤੁਸੀਂ ਕਿਸੇ ਕੋਲ ਮੰਗਦੇ ਹੋ, ਤਾਂ ਫਿਰ ਇਸ ਤੋਂ ਸ਼ਰਮਨਾਕ ਗੱਲ ਕੋਈ ਹੋ ਸਕਦੀ? ਸਾਨੂੰ ਲੋਕ ਕਈ ਵਾਰੀ ਪੈਸੇ ਭੇਜ ਦਿੰਦੇ ਤਾਂ ਉਹਨਾਂ ਕਹੀਦਾ ਤੁਸੀਂ ਕਿਉਂ ਭੇਜੇ ਆ, ਕੀ ਕਹੀਦਾ ਭਲਾ ਤੁਸੀਂ ਕਿਉਂ ਭੇਜੇ ਆ, ਅਤੇ ਇਹਦੇ ਉਲਟ ਦੂਜੇ ਪਾਸੇ ਕੀ ਹੁੰਦਾ ਤੁਸੀਂ ਕਿਉਂ ਭੇਜੇ ਨਹੀਂ। ਕਹਿੰਦੇ ਸੀ ਨਾ ਰਾਜ ਜੀ ਕਿਉਂ ਭੇਜੇ ਨਹੀਂ, ਹੈ ਨਾ, ਭੇਜ ਦੋ ਨਹੀਂ ਤਾਂ ਕੰਮ ਖਰਾਬ, ਭੇਜ ਦੋ ਨਹੀਂ ਤਾਂ ਕੰਮ ਡਰਾ ਕੇ ਸੇਵਾ। ਅਗਰ ਤੁਸੀਂ ਬੁੱਧੀ ਦੇ ਵਿੱਚ ਭਰਪੂਰ ਹੋ ਤਾਂ ਤੁਸੀਂ ਹਰ ਗੱਲ ਨੂੰ ਬੜੀ ਬਰੀਕੀ ਨਾਲ ਦੇਖੋਗੇ ਅਤੇ ਉਸੇ ਟਾਈਮ ਸਮਝ ਜਾਓਗੇ ਸੱਚ ਕੀ ਆ, ਅਤੇ ਫਿਰ ਤੁਸੀਂ ਆਪਣੇ ਪੁਰਖਾਂ ਦੀਆਂ ਕਹੀਆਂ ਹੋਈਆਂ ਗੱਲਾਂ ਦੇ ਉੱਤੇ ਯਕੀਨ ਨਹੀਂ ਕਰੋਗੇ, ਕਿਉਂਕਿ ਤੁਹਾਨੂੰ ਪਰਮੇਸ਼ੁਰ ਨੇ ਬੁੱਧੀ ਅਤੇ ਗਿਆਨ ਦੇ ਨਾਲ ਕੀ ਕੀਤਾ ਭਲਾ, ਭਰਪੂਰ ਕੀਤਾ। ਤੁਸੀਂ ਸੱਚ ਅਤੇ ਝੂਠ ਨੂੰ ਸਮਝ ਸਕਦੇ ਹੋ, ਅਤੇ ਜੇ ਤੁਸੀਂ ਸੱਚ ਅਤੇ ਝੂਠ ਨੂੰ ਨਹੀਂ ਸਮਝਦੇ ਇਹਦਾ ਮਤਲਬ ਆ ਪਾਪ ਤੁਹਾਡੇ ਉੱਤੇ ਰਾਜ ਕਰ ਰਿਹਾ ਆ ਅਤੇ ਤੁਹਾਡੀ ਬੁੱਧੀ ਅਜੇ ਖੁੱਲ੍ਹੀ ਨਹੀਂ ਹੈ, ਜਿਹਦੇ ਦੁਆਰਾ ਤੁਹਾਨੂੰ ਪਰਮੇਸ਼ੁਰ ਦਾ ਕੀ ਹੋਵੇ ਭਲਾ ਪਹਿਚਾਣ ਹੋ ਸਕੀ। ਅਤੇ ਮੁੱਖ ਦੀ ਗੱਲ ਐਂਡ ਵਾਲੇ ਪੁਆਇੰਟ 'ਤੇ ਆਉਂਦੇ ਹਾਂ। ਸਭ ਤੋਂ ਪਹਿਲਾਂ ਅਸੀਂ ਇਹ ਸਮਝਿਆ ਕਿ ਹਰ ਇਨਸਾਨ ਨੂੰ ਜਿਹੜਾ ਬੁੱਧੀ ਦੇ ਵਿੱਚ ਭਰਪੂਰ ਹੋਣਾ ਚਾਹੁੰਦਾ ਆ ਉਹ ਇੱਕ ਗੱਲ ਪੱਲੇ ਬੰਨ ਲਵੇ, ਉਹਦਾ ਜਨਮ ਪਾਪੀ ਸੰਸਾਰ ਦੇ ਵਿੱਚ ਪਾਪੀ ਹਾਲਤ ਦੇ ਵਿੱਚ ਹੋਇਆ ਹੈ। ਉਹ ਆਪਣੀ ਮਾਂ ਦੀ ਕੋਖ ਦੇ ਵਿੱਚ ਜਦੋਂ ਆਇਆ ਉਦੋਂ ਪਾਪ ਦੀ ਹਾਲਤ ਦੇ ਵਿੱਚ ਆਇਆ, ਜਦੋਂ ਉਹਨੇ ਇਸ ਸੰਸਾਰ ਦੇ ਵਿੱਚ ਜਨਮ ਲਿਆ ਪਾਪ ਦੀ ਹਾਲਤ ਦੇ ਵਿੱਚ ਜਨਮ ਲਿਆ, ਜਦੋਂ ਉਹ ਇਸ ਸੰਸਾਰ ਦੇ ਵਿੱਚ ਵਧਣਾ ਸ਼ੁਰੂ ਹੋਇਆ ਪਾਪ ਦੀ ਹਾਲਤ ਦੇ ਵਿੱਚ ਹੀ ਵੱਧ ਰਿਹਾ ਹੈ। ਆਹ ਜਿਹੜੇ ਡਾਕਟਰ ਕਿਡਨੀਆਂ ਕੁਡਨੀਆਂ ਕਰਦੇ ਤੁਹਾਡਾ ਖਿਆਲ ਹੈ ਮੰਦਰ 'ਚ ਨਹੀਂ ਜਾਂਦੇ? ਹਾਂਜੀ, ਕਿਡਨੀਆਂ ਕੱਢਣ ਵਾਲੇ ਡਾਕਟਰ ਮੰਦਰ 'ਚ ਤਾਂ ਜਾਂਦੇ ਕਿ ਜਾਂਦੇ ਹੋਣਗੇ, ਕਿਹੜੇ ਮੂੰਹ ਨਾਲ ਜਾਂਦੇ? ਹਾਂਜੀ, ਉੱਥੇ ਭਲਾ ਕੀ ਕਰਨ ਜਾਂਦੇ ਆ? 5 ਲੱਖ ਦੀ ਵਿਕੀ ਸੀ 50,000 ਤੇਰਾ, ਉਹਨੂੰ ਵੀ ਆਪਣਾ ਪਾਰਟਨਰ ਬਣਾ ਲੈਂਦੇ ਆ। ਕੀ ਕਰਦੇ ਭਰਾ? ਉਹਨੂੰ ਵੀ ਕੀ ਕਰਦੇ ਭਰਾ? ਪਾਰਟਨਰ ਬਣ। ਇੱਥੇ ਕਦੇ ਸੁਣਿਆ ਕਿਡਨੀ ਕੱਢੀ ਗਈ? ਹਾਂਜੀ, ਇਹ ਇੱਦਾਂ ਦੇ ਕਿਉਂ ਨਹੀਂ ਗਏ ਵੀ ਇਹ ਤਾਂ ਕਿਡਨੀ ਦੇ ਦਿੰਦੇ ਆ, ਇਹ ਕੱਢਦੇ ਨਹੀਂ ਕਿਸੇ ਦੀ। ਇਹਨਾਂ ਕੋਲ 33 ਕਰੋੜ ਹੈ ਨਹੀਂ ਗੇ, ਇੱਕੋ ਵੀ ਕਿੱਥੇ ਇਹਨਾਂ ਦੇ ਕੋਲ? ਇਹਨਾਂ ਦਾ ਕੋਈ ਰੱਬ ਨੀਗਾ, ਇਹ ਜਿਹੜੀਆਂ ਕੰਟਰੀਆਂ ਇਹਨਾਂ ਵਿੱਚ ਰੱਬ ਹੈ ਨਹੀਂ ਸੀਗਾ, ਇਹ ਵਿਦਾਊਟ ਰੱਬ ਤੋਂ ਆ। ਜੋ ਯੂਰਪ ਹੋ ਗਿਆ, ਜੋ ਅਮੈਰੀਕਾ ਹੋ ਗਿਆ, ਜੋ ਕੈਨੇਡਾ ਹੋ ਗਿਆ, ਇਹਨਾਂ ਦਾ ਕੋਈ ਰੱਬ ਨਹੀਂ ਸੀ, ਇਹਨਾਂ 'ਚ ਕੋਈ ਪੀਰ ਪੈਗੰਬਰ ਕੋਈ ਮਹਾਤਮਾ ਨਹੀਂ ਆਏ, ਅਤੇ ਯਸੂ ਮਸੀਹ ਦਾ ਪ੍ਰਚਾਰ ਇਹਨਾਂ ਕੰਟਰੀਆਂ ਵਿੱਚ ਆਇਆ ਅਤੇ ਇਹਨਾਂ ਲੋਕਾਂ ਨੇ ਯਸੂ ਮਸੀਹ ਨੂੰ ਕਬੂਲ ਕੀਤਾ ਆ, ਇਹ ਸਾਰੇ ਕਨਵਰਟ ਲੋਕ ਆ, ਅਤੇ ਇਹਨਾਂ ਦਾ ਰੱਬ ਕੋਈ ਹੈ ਨਹੀਂ ਸੀ। ਨਾ ਜਿਹਨਾਂ ਦਾ ਰੱਬ ਹੈ ਨਹੀਂ ਉਹਨਾਂ ਵਿੱਚ ਇੰਨਾ ਡਰ ਆ ਕਿ ਨਹੀਂ ਆਹ ਗੱਲ ਜਿਹੜੀ ਇਹ ਕੀ ਹੈ ਭਲਾ ਗਲਤ ਆ, ਤਾਂ ਸਾਡੇ ਇੰਨੇ ਰੱਬ ਢੇਰਾਂ ਦੇ ਢੇਰ ਲੱਗੇ ਹੋਏ, ਸਾਨੂੰ ਪਤਾ ਹੀ ਨਹੀਂ ਵੀ ਪਾਪ ਕਰਨ ਲੱਗੇ ਡਰ ਆਉਣਾ ਚਾਹੀਦਾ ਕਿ। ਲੋਕ ਰੋ ਰਹੇ, ਲੋਕ ਕੁਲਾ ਰਹੇ, ਕੱਲ੍ਹ ਇੱਕ ਬੰਦੇ ਦੀ ਮੈਂ ਸੁਣ ਰਿਹਾ, ਉਹਨੂੰ ਦੇਖ ਕੇ ਕਲੇਜਾ ਬਾਹਰ ਨੂੰ ਆਉਂਦਾ ਪਿਆ, ਗਰਭਵਤੀ ਪਤਨੀ, 6 ਮਹੀਨੇ ਦਾ ਬੱਚਾ ਕੁੱਖ ਦੇ ਵਿੱਚ, ਉਹਨੂੰ ਉਹ ਬਾਹਰੋਂ ਕੋਵਿਡ ਟੈਸਟ ਵੀ ਕਰਾ ਕੇ ਗਿਆ ਆ, ਜਦੋਂ ਦਾਖਲ ਵੀ ਕਰਾਈ ਉਦੋਂ ਵੀ ਸਭ ਕੁਝ ਨੋਰਮਲ ਆ, ਸ਼ਾਮ ਨੂੰ ਕਹਿੰਦੇ ਉਹ ਕਿਰਪੁਰ ਚਲੇ ਗਈ। ਉਹ ਜੇ ਮੰਦਰ 'ਚ ਜਾਣ ਦੇ ਨਾਲ ਬੰਦਾ ਧਰਮੀ ਬਣ ਸਕਦਾ ਹੁੰਦਾ ਤਾਂ ਸਾਡੇ ਹਿੰਦੁਸਤਾਨ ਤੋਂ ਵੱਡਾ ਕੋਈ ਧਰਮੀ ਨਾ ਹੁੰਦਾ। ਹਾਂਜੀ, ਜੇ ਚਰਚ 'ਚ ਜਾਣ ਦੇ ਨਾਲ ਬੰਦਾ ਧਰਮੀ ਬਣ ਸਕਦਾ ਹੁੰਦਾ ਤਾਂ ਫਿਰ ਸਾਰੇ ਕ੍ਰਿਸਚਨ ਹੀ ਧਰਮੀ ਹੁੰਦੇ। ਜੇ ਮਸਜਿਦ 'ਚ ਜਾ ਕੇ ਨਮਾਜ਼ ਪੜ੍ਹਦੇ ਨਾ ਬੰਦਾ ਧਰਮੀ ਬਣਦਾ, ਤਾਂ ਫਿਰ ਮੁਸਲਮਾਨਾਂ ਦੇ ਉੱਤੇ ਏਡੇ ਦੋਸ਼ ਵੀ ਨਾ ਲੱਗਦੇ, ਅਤੇ ਜੇ ਸਿੱਖਾਂ ਦੀ ਏਡੀ ਵੱਡੀ ਭਗਤੀ ਦੇ ਬਾਵਜੂਦ ਵੀ ਕਹਿੰਦੇ ਇਹ ਕੌਮ ਐਸੀ ਆ ਇਹ ਰੋਕ ਰੋਕ ਕੇ ਨਾ ਸੜਕਾਂ ਦੇ ਉੱਤੇ ਅਤੇ ਖਾਣਾ ਖਿਲਾਉਂਦੀ ਆ, ਤਾਂ ਸਾਡਾ ਇੱਕ ਦੋਸਤ ਹੁੰਦਾ ਸੀਗਾ ਕਹਿੰਦਾ ਇਹ ਇੱਦਾਂ ਦੇ ਹੀ ਆ ਭਰਾਵਾ, ਇਹ ਰੋਕ ਰੋਕ ਕੇ ਖਾਣਾ ਖਾਂਦੇ, ਰੋਕ ਰੋਕ ਕੇ ਗੋਲੀਆਂ ਮਾਰਦੇ। ਠੀਕ ਆ, ਇਹ ਦੋਨੇ ਕੰਮ ਠੋਕ ਕੇ ਕਰਦੇ ਜਿਹੜਾ ਵੀ ਕੰਮ ਕਰਦੇ, ਹੈ ਨਾ। ਮਤਲਬ ਕੀ ਸਮਝਣ ਦਾ ਕਾਰਨ ਕੀ ਆ? ਇੰਨੀ ਭਗਤੀ ਕਰਨ ਦੇ ਬਾਵਜੂਦ, ਇੰਨੀ ਸੇਵਾ ਕਰਨ ਦੇ ਬਾਵਜੂਦ ਪਾਪ ਦੇ ਉੱਤੇ ਤੁਹਾਡਾ ਵੱਸ ਕਿਉਂ ਨਹੀਂ ਚੱਲਦਾ? ਤਾਜ਼ਾ ਤਾਜ਼ਾ ਬਪਤਿਸਮਾ ਲਿਆ ਆ, ਤਾਜ਼ਾ ਤਾਜ਼ਾ ਤੁਸੀਂ ਅੰਮ੍ਰਿਤ ਛਕ ਕੇ ਆਏ ਆ, ਤਾਜ਼ਾ ਤਾਜ਼ਾ ਤੁਸੀਂ ਗੰਗਾ ਨਹਾ ਕੇ ਆਏ ਆ, ਦੁਕਾਨ 'ਤੇ ਬੈਠਦਿਆਂ ਸਾਰ ਹੀ ਤੁਸੀਂ ਬੋਰੀ ਦੇ ਵਿੱਚ 1 ਕਿਲੋ ਪੱਥਰ ਮਿਲਾ ਕੇ ਤਾਂ ਦਿੱਤੇ, ਕਿਉਂ ਆ ਭਲਾ? ਪਾਪ ਕੀ ਕਰਦਾ ਪਿਆ ਭਲਾ? ਪਾਪ ਰਾਜ ਕਰਦਾ ਪਿਆ ਆ। ਇਸ ਕਰਕੇ ਲਿਖਣ ਵਾਲਾ ਕੀ ਦੱਸਦਾ? ਦੇਖ ਮੈਂ ਅਧਰਮ ਕੇ ਸਾਥ ਪੈਦਾ ਹੁਆ ਹੂੰ,
किदा पैदा होया भला? अधर्म के साथ पैदा हुआ हूं और पाप के साथ अपनी मां के गर्भ में पड़ा था। ते क्यों कहता पाया भला? जिन्हों तो पैदा हो रहा वह किस दशा में है? वह भी पाप की दशा दे विच है। ते हुण जे तुसी अंब का बीज बीजोगे तो पैदा की होगा भला? अमरूद की पैदा होगा भला? हुण जिहड़ा पाप तो ही जन्मूगा, जिहड़ा पाप के बीज तो ही जन्मया, वह कही है भला? इस करके वचन च लिखा, इस पाप तो मैनू कौन छुड़ाऊगा, इस पाप तो मैनू कौन छुड़ाऊगा। इहदा मतलब कोई छुड़ाउण वाला चाहीदा है। ते छुड़ाउण वाले दे लई एक शब्द आया दुनिया विच, मसीहा। की शब्द आया? मसीहा। शब्द का अर्थ भला की है? छुड़ाउण वाला। वो किसी भी हालत तो अगर कोई तुहानू छुड़ाउंदा, उहनू की दर्जा दिता जांदा भला? मसीहा। ते फिर परमेश्वर इस पापी नू, इस पाप की गुलामी तो छुड़ाउण दे लई एक देह नू तैयार करदा है। उस देह नू की नाम दिता जांदा? प्रभु यसु मसीह। जिहदे नाम का की अर्थ है? वह अपने लोगों नू उहनां दे पापां तो की करेगा भला? वह अपने लोगों नू उहनां दे पापां तो छुड़ावेगा। इसे शख्सियत दे लई यह शब्द आया कि वह कितों छुड़ाऊगा भला? ਉਹ ਆਪਣੇ ਲੋਕਾਂ ਨੂੰ ਉਹਨਾਂ ਦੇ ਪਾਪਾਂ ਤੋਂ ਛੁਡਾਵੇਗਾ। ਅੱਜ ਮੇਰੀ ਬੇਟੀ ਗੱਲ ਕਰ ਰਹੀ ਸੀ, ਕਹਿੰਦੀ ਵੀ ਡੈਡੀ ਇੱਦਾਂ ਸਾਰਿਆਂ ਦੇ ਭਗਤੀਆਂ ਦੀ ਗੱਲ ਕਰਦੇ ਪਏ ਸੀ, ਵੀ ਉਹ ਦੇਖੋ ਲੋਕ ਕਿੰਨੀ ਭਗਤੀ ਕਰਦੇ, ਉਹ ਲੋਕ ਕਿੰਨੀ ਭਗਤੀ ਕਰਦੇ। ਅਤੇ ਮੈਂ ਸੁਝਾ ਰਿਹਾ ਸੀ ਭਗਤੀ ਕਰਦੇ, ਇਹਦੇ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ। ਭਗਤੀ ਕਰਨ ਦੇ ਬਾਵਜੂਦ ਡਰ ਕਿਉਂ ਨਹੀਂ ਹੈ? ਭਗਤੀ ਕਰਨ ਦੇ ਬਾਵਜੂਦ ਡਰ ਕਿਉਂ ਨਹੀਂ ਹੈ? ਤੁਹਾਨੂੰ ਪਤਾ ਨਹੀਂ ਪਿਛਲੇ ਦਿਨਾਂ 'ਚ ਭਤੀਜੇ 'ਤੇ ਹਮਲਾ ਹੋਇਆ ਸੀਗਾ। ਅਗਰ ਇਸ ਵਚਨ ਦੇ ਗਿਆਨ ਦੀ ਜਿਹੜੀ ਭਰਪੂਰੀ ਹੁਣ ਮਿਲੀ ਆ, ਅਗਰ ਨਾ ਹੁੰਦੀ ਤੇ 100% ਜਿੱਦਾਂ ਦੀ ਮੇਰੀ ਆਦਤ ਆ, 100% ਉਹ 6-7 ਬੰਦੇ 100% ਮੈਂ ਜਾ ਕੇ ਕਤਲ ਕਰਨੇ ਸੀ। ਔਰ ਉੱਥੇ ਕੁਛ ਨਹੀਂ ਸੀ ਸੋਚਣਾ ਵੀ ਕੀ ਹੋਣਾ ਕੀ ਨਹੀਂ ਹੋਣਾ, ਵੱਧ ਕੀ ਸਜ਼ਾ ਹੋ ਜੂ, ਕੋਈ ਗੱਲ ਨਹੀਂ। ਪਰ ਇਹਨਾਂ ਨੇ ਜੁਰਤ ਕਿੱਦਾਂ ਕੀਤੀ ਸਾਡੇ ਖਾਨਦਾਨ ਦੇ ਬੱਚੇ ਉੱਤੇ ਹਮਲਾ ਕਰਨ ਦੀ? ਹੰਕਾਰ ਇਹ ਹੋਣਾ ਸੀ। ਲੇਕਿਨ ਹੁਣ ਵਚਨ ਕੀ ਕਹਿੰਦਾ ਆ? ਜਿਹੜਾ ਲਹੂ ਬਹਾਊਗਾ ਉਹ ਉਹਦੇ ਰਾਜ ਦੇ ਵਿੱਚ ਕਦੇ ਦਾਖਲ ਹੋ ਸਕਦਾ? ਲਹੂ ਬਹਾਉਣ ਵਾਲਾ ਉਹਦੇ ਰਾਜ ਦੇ ਵਿੱਚ ਦਾਖਲ ਨਹੀਂ ਹੋ ਸਕਦਾ। ਉਸ ਇੱਕ ਵਚਨ ਨੇ ਉਹਨਾਂ ਦੀ ਜ਼ਿੰਦਗੀ ਬਖਸ਼ ਦਿੱਤੀ। ਇੱਕ ਵਚਨ ਨੇ ਇਹਦਾ, ਇਹ ਤੋਂ ਕੀ ਭਾਵ ਹੁੰਦਾ ਭਲਾ? ਵਚਨ ਦੀ ਅਹਿਮੀਅਤ ਅਤੇ ਵਚਨ ਦਾ ਗਿਆਨ ਹੋਣ ਦਾ ਕਰਕੇ ਹੁਣ ਪਰਮੇਸ਼ੁਰ ਦਾ ਕੀ ਆ ਗਿਆ ਸਾਡੇ ਵਿੱਚ? ਡਰ ਆ ਗਿਆ। ਇਸ ਕਰਕੇ ਕੋਈ ਵੀ ਕਰਮ ਕਰਨ ਤੋਂ ਪਹਿਲਾਂ 100 ਵਾਰੀ ਸੋਚਦੇ, ਨਾਲ ਦੇਖਦੇ ਹਾਂ ਇਹਦਾ ਨੁਕਸਾਨ ਆਤਮਿਕ ਤੌਰ 'ਤੇ ਕੀ ਹੈ। ਇਸ ਕਰਕੇ ਨਾ ਸਾਰੇ ਆਤਮਿਕ ਤੌਰ 'ਤੇ ਤੁਸੀਂ ਕੀ ਕਰੋ ਭਲਾ? ਉੱਨਤੀ ਕਰੋ। ਅਤੇ ਹੁਣ ਆਤਮਿਕ ਤੌਰ 'ਤੇ ਜਦੋਂ ਦੇਖਦੇ ਹਾਂ ਵੀ ਇੱਕ ਪਾਸੇ ਇਸ ਚੀਜ਼ ਦਾ ਆਹ ਨੁਕਸਾਨ ਹੈ, ਦੂਜੇ ਪਾਸੇ ਇਸ ਚੀਜ਼ ਦਾ ਇਹ ਫਾਇਦਾ ਆ, ਅਤੇ ਉੱਥੇ ਫਿਰ ਅਸੀਂ ਕੀ ਸੋਚਿਆ? ਲੋਕ ਗੱਲਾਂ ਕਰਨਗੇ, ਕੋਈ ਗੱਲ ਨਹੀਂ, ਪਰ ਅਸੀਂ ਆਪਣੇ ਰੱਬ ਨੂੰ ਖੁਸ਼ ਕਰਾਂਗੇ। ਕੀ ਫੈਸਲਾ ਲਿਆ ਭਲਾ? ਅਸੀਂ ਆਪਣੇ ਰੱਬ ਨੂੰ ਖੁਸ਼ ਕਰਾਂਗੇ। ਲੋਕ ਕਹਿ ਦੇਣ ਵੀ ਕਮਜ਼ੋਰ ਹੋ ਗਏ, ਲੋਕ ਕਹਿ ਦੇਣ ਡਰਪੋਕ ਹੋ ਗਏ, ਲੋਕ ਕਹਿ ਦੇਣ ਹੋਏ ਕੁਛ ਕਰਨ ਜੋਗੇ ਨਹੀਂ ਰਹੇ, ਲੋਕ ਕਹਿ ਦੇਣ ਕੋਈ ਗੱਲ ਨਹੀਂ, ਮੈਂ ਆਪਣੇ ਰੱਬ ਦੀ ਨਜ਼ਰ ਦੇ ਵਿੱਚ ਗਲਤ ਹੋਣਾ, ਮੈਂ ਲਹੂ ਨਹੀਂ ਬਹਾਵਾਂਗਾ, ਕਿਉਂਕਿ ਲਹੂ ਬਹਾਉਣ ਵਾਲੇ ਨੂੰ ਕਿਸੇ ਵੀ ਕੀਮਤ 'ਤੇ ਕੋਈ ਮਾਫ਼ੀ। ਇਸ ਲਈ ਇਸ ਵਿੱਚ ਲਿਖ ਕੇ ਦਿੱਤਾ ਗਿਆ, ਜੋ ਤਲਵਾਰ ਸੇ ਕਾਟੇਗਾ ਵੋ ਤਲਵਾਰ ਹੀ ਸੇ ਕਾਟਾ। ਮੈਂ ਕਈ ਵਾਰੀ ਇੱਥੇ ਲੰਘਦਾ ਨਾ 101 ਐਵੀਨਿਊ 'ਤੇ, ਉੱਥੇ ਜਿਹੜਾ ਆਪਣੇ ਚਰਚ ਸੀਗਾ, ਉੱਥੇ ਹੁਣ ਮੰਦਰ ਬਣਿਆ ਨਾ, ਅਤੇ ਮੈਂ ਕਹਿੰਦਾ ਸੀ ਇਹ ਕਿਤੇ ਸਾਡੇ ਇੰਡੀਆ ਵਿੱਚ ਹੋਇਆ ਹੁੰਦਾ 10,000 ਬੰਦਾ ਕਤਲ ਹੋ ਜਾਣਾ ਸੀ, 10,000 ਬੰਦਾ ਕਤਲ ਹੋ ਜਾਣਾ ਸੀ, 111 ਦੇ ਉੱਤੇ ਚਰਚ ਦੇ ਨਾਲ ਮੰਦਰ ਬਣਾਇਆ ਹੋਣਾ, ਚਰਚ ਦੇ ਨਾਲ ਮੰਦਰ ਇੰਡੀਆ ਵਿੱਚ ਕਿਸੇ ਕੀਮਤ ਦੇ ਉੱਤੇ ਨਹੀਂ ਬਣ ਦੇਣਾ ਉਹਨਾਂ ਨੇ, ਜਿੰਨੇ ਮਰਜ਼ੀ ਬੰਦੇ ਕੁਰਬਾਨ ਕਰਨੇ ਪੈਂਦੇ, ਜੋ ਮਰਜ਼ੀ ਕਰਨਾ ਪੈਂਦਾ, ਨਾ ਮਤਲਬ ਵੀ ਪੈਦਾ ਨਹੀਂ ਹੁੰਦਾ। ਔਰ ਅਜੇ ਵੀ ਉਹਦਾ ਮੰਦਰ ਬਣਿਆ 101 ਦੇ ਉੱਤੇ, ਉਹ ਮੰਦਰ ਦੇ ਉੱਤੇ ਸਲੀਬ ਦਾ ਨਿਸ਼ਾਨ ਅਜੇ ਵੀ ਲੱਗਾ ਹੋਇਆ, ਅੰਦਰ ਉਹ ਆਪਣੀ ਆਰਾਧਨਾ ਕਰ ਰਹੇ ਆ। ਮੈਂ ਕਿਹਾ ਲੈ ਤਾਂ ਉੱਥੇ ਕਿਤੇ ਇਹ ਹੁੰਦਾ, ਪਰ ਇੱਥੇ ਅਸੀਂ ਸਭ ਲੋਕ ਕ੍ਰਿਸਚਨ ਹਾਂ, ਕਿਸੇ ਨੇ ਵਿਰੋਧ ਕੀਤਾ, ਕਿਸੇ ਨੇ ਪ੍ਰਦਰਸ਼ਨ ਕੀਤਾ, ਕਿਸੇ ਨੇ ਸਰਕਾਰ ਦੇ ਅੱਗੇ ਦੁਹਾਈ ਦਿੱਤੀ, ਕਿਸੇ ਨੇ ਉਸ ਬੰਦੇ ਨੂੰ ਜਾ ਕੇ ਮਾਰਿਆ ਕੁੱਟਿਆ ਜਿਹਨੇ ਆਪਣੀ ਬਿਲਡਿੰਗ ਵਿੱਚ ਵੀ, ਤੂੰ ਮਤਲਬ ਆਪਣੇ ਚਰਚ ਜੇ ਤੇਰਾ ਖਾਲੀ ਹੋ ਗਿਆ ਸੀ, ਤੂੰ ਰੈਂਟ 'ਤੇ ਦਿੱਤਾ ਸੀ, ਕੁਛ ਵੀ ਸੀਗਾ, ਤੂੰ ਕ੍ਰਿਸਚਨ ਸੁਸਾਇਟੀਆਂ ਨਾਲ ਗੱਲ ਕਰ ਲਿਆ, ਚਰਚ ਕ੍ਰਿਸਚਨ ਦੇ ਕਿਸੇ ਨੂੰ ਗੱਲ ਕੀਤੀ ਨਾ, ਕੀ ਉਹ ਕਹਿੰਦੇ ਹਰੇਕ ਨੂੰ ਇਖਤਿਆਰ ਆ, ਹਰੇਕ ਦੇ ਕੋਲ ਇੱਕ ਆਜ਼ਾਦ ਮਰਜ਼ੀ ਆ, ਉਹ ਆਪਣੀ ਆਜ਼ਾਦ ਮਰਜ਼ੀ ਨਾਲ ਜਿਹੜਾ ਮਰਜ਼ੀ ਫੈਸਲਾ ਉਹ ਫੈਸਲਾ ਲਵੇ, ਉਹਨੇ ਕਿਹਨੂੰ ਮੰਨਣਾ ਆ, ਉਹਨੇ ਕਿਹਨੂੰ ਨਹੀਂ ਮੰਨਣਾ, ਉਹ ਫੈਸਲਾ ਲਵੇ, ਉਹਨੇ ਇੱਥੇ ਚਰਚ ਬਣਾਉਣੀ, ਮਸਜਿਦ ਬਣਾਉਣੀ, ਗੁਰਦੁਆਰਾ ਬਣਾਉਣਾ, ਕਿ ਇਹ ਸਾਡੇ ਫੈਸਲੇ ਨਹੀਂ ਹੈ। ਲੇਕਿਨ
बुद्धि का ज्ञान ना होने करके बुद्धि दे विच भरपूरी ना होने करके असी इहो जे पाप करते रहने हैं। इसलिए सानू सब तो पहला ये ध्यान रखना है जे असी अगले ज्ञान नू सीखना है मैं पाप दे विच पैदा होया पाप दे विच ही मैं इस संसार दे विच वध्या फलिया है पाप का सुभाव मेरे अंदर है उस पाप दे सुभाव दे उत्ते चाह के भी मैं अपना कुछ भी कंट्रोल कर सकिया चाह के भी नहीं कर सकिया ना ते फिर जो इत कंट्रोल होया ते वो कदों होया भला जो प्रभु यसु मसीह का नाम मेरे जीवन दे विच आया। पहला तो मम्मी माता चिंतपुर्णी का वैष्णो देवी का बहुत वड्डा भगत हुंदा सीगा ते जिन्नियां ठगियां करदा हुंदा सब तो पहला माता का शुक्रगुजारी करन दे करके मैं उत्थे जांदा हुंदा जम्मू धन धन माता जी तुसीं इस काम दे विच मैनूं सफल कीता कादे विच भला ते आ तुहाडा हिस्सा की कहते जा माता वैष्णो देवी तेरा हिस्सा आ पिया है तो अपना हिस्सा अपने को कदे डर नहीं होता भी करन की डे ये बिल्कुल गलत साडा मामा जी किदां दे आ वह जो ठगियां संसार दियां कोई छड़ देणगे पीर नगाहे उन्होंने हर महीने लंगर लाना है पूरा डट के जाना ना बसा बुसा लैके पूरा एन उत्थे तो उत्थे पूरे भगत बने होंगे तो किसी मजदूर के कोलों काम करा के उन्हें पैसे ही नहीं देने वह सवेरे बेचारे बूहा पटते होंगे तो घर दें कहना हैनी का घर सो कह तो भाव की आ पाप के उत्ते बस क्यों नहीं चलता पाया भला क्योंकि पाप तो छुड़ाए नहीं गए तो जिहड़ा पाप तो छुड़ाया नहीं गया वह जो मर्जी कर ले पापी सुभा के उत्ते कदे भी जय प्राप्त कर सकता नहीं है तो पापी सुभा के उत्ते जय पानी है तो फिर लिखा जमीन के उत्ते आकाश के हेठा हुण उन्हूं देशी कहो ते भावें विदेशी को इको नाम दिता गया जिदे नाम दे विच पाप दी माफी है बाकी ते लिखा पापियां नू मारन दे वास्ते आया भी संसार दे पाप वध गया ते अवतार होया ते उन्हें कहा भी पापी मार दिते जाण लेकिन ये कदे लई आया भला ये पापियां नू बचाउण लई आया सिर्फ पापियां नू बचाउण लई नहीं आया बल्कि पापी ने पाप दी जगह दे उत्ते जिहड़ी मौत उहदी होणी सीगी ਉਹਦੀ ਜਗ੍ਹਾ ਦੇ ਉੱਤੇ ਆਪ ਮਰ ਕੇ ਉਹਨੂੰ ਹਮੇਸ਼ਾ ਦੀ ਨਰਕ ਦੀ ਮੌਤ ਤੋਂ ਛੁਡਾਉਣ ਦੇ ਲਈ ਜਿੱਥੇ ਉਹਨੇ ਪਾਪ ਦੀ ਮਜ਼ਦੂਰੀ ਦੇ ਵਿੱਚ ਮਰਨਾ ਸੀ ਉੱਥੇ ਉਹਦੀ ਜਗ੍ਹਾ 'ਤੇ ਕੌਣ ਮਰਿਆ ਇਹ ਆਪ ਮਰਿਆ ਹੈ ਅਤੇ ਜਦੋਂ ਇਨਸਾਨ ਦੀ ਬੁੱਧੀ ਖੁੱਲ੍ਹਦੀ ਸਭ ਤੋਂ ਪਹਿਲਾਂ ਉਹਨੂੰ ਇਹ ਗਿਆਨ ਹੁੰਦਾ ਹੈ ਆਪਣੀਆਂ ਅੱਖਾਂ ਨੂੰ ਬੰਦ ਕਰਾਂਗੇ ਸਿਰਾਂ 'ਚ ਝੁਕਾਵਾਂਗੇ ਅਤੇ ਅਗਲੇ ਸਿਰ ਨੂੰ ਅਗਲੀ ਵਾਰ ਦੇਖਾਂਗੇ ਤੇਰਾ ਜ਼ਮੀਨ ਦੇ ਵਾਰਸ ਹੋਵਣਗੇ ਮੁਬਾਰਕ ਅੱਲਾ ਦੇ ਜ਼ਮੀਨ ਦੇ ਵਾਰਸ ਹੋਵਣਗੇ ਮੁਬਾਰਕ ਅੱਲਾ ਦੇ ਪਰ ਜੇ ਨਾ ਉਤੇ ਲਾਨਤ ਹੈ ਉਹ ਕੱਟ ਜਾਵਣਗੇ ਪਰ ਜੇ ਨਾ ਉਤੇ ਲਾਨਤ ਹੈ ਉਹ ਕੱਟ ਜਾਵਣਗੇ ਜ਼ਮੀਨ ਦੇ ਵਾਰਸ ਹੋਵਣਗੇ ਮੁਬਾਰਕ ਅੱਲਾ ਕਰੇ ਖੁਦਾਮ ਖੁਦਾ ਤੁਝੇ ਧੰਨਵਾਦ ਦਿੱਤੇ ਹੈ तेरी दया तेरी मोहब्बत के लिए तेरे आज के वचनों के लिए तेरे शुक्रगुजार हैं खुदा। तूने अपने आत्मा के द्वारा हम सबसे बात की और अपने वचन को समझने की शक्ति दी इसके लिए तेरा शुक्र करते हैं। तेरा वचन जितनों ने भी दिल लगाकर सुना सबके जीवन में काम करे जो भी सोशल मीडिया के जरिए इस वचन को सुने सब पर तेरा बड़ा फजल मांग लेते हैं। जितने भी लोग बैठे हैं सब पर तेरी रहमत को मांगते हैं। हमारी प्रार्थना को सुन ले मसीह यीशु के नाम में आमीन। हम साढ़े खुदा यस मसीह का फजर खुदा बाप की मोहब्बत पाकर उसकी संगत हूँ तो लैके हमेशा तक वो तमाम लोगों के नाल बनी रहे आमीन। हालेलुया सारे जय मसीह।